ਬਦਕਿਸਮਤੀ ਦੇ ਨਾਲ ਇਹਨਾਂ ਦੋਨਾਂ ਬੰਦਿਆਂ ਨੇ, ਜਾਂ ਹਰਪਾਲ ਜਿਹੜਾ ਉਹ ਹੈਗਾ ਬੈਂਸ, ਹਰਜੋਤ ਬੈਂਸ ਜੀ, ਉਹ ਉਸਨੇ ਬਹੁਤ ਗਲਤ ਸਟੈਂਡ ਲੈ ਲਿਆ, ਸੁਸਾਈਡਲ ਸਟੈਂਡ ਲੈ ਰਿਹਾ, ਅਗੇਂਸਟ ਪੰਜਾਬ ਪੋਜੀਸ਼ਨ ਲੈ ਲਈ ਉਸ ਬੰਦੇ ਨੇ। ਹੋਰ ਬੜੀਆਂ ਮਤਲਬ ਬੇਹੂਦੀਆਂ ਗੱਲਾਂ ਕੀਤੀਆਂ ਜਿਹੜਾ ਆ ਮਿਸਟਰ ਬੈਂਸ ਆ, ਔਰ ਉਹੋ ਜਿਹੇ ਮੂਰਖ ਜਰਨਲਿਸਟ ਰਾਘਵ ਚੱਡਾ, ਕੀ ਰਾਘਵ ਚੱਡਾ, ਕੀ ਉਹਦੀ ਔਕਾਤ ਆ, ਕੀ ਉਹਦਾ ਇੰਟਲੈਕਟ ਆ, ਉੱਥੇ ਰਾਜ ਸਭਾ 'ਚ ਮਾੜਾ ਜਿਹਾ ਬੋਲਿਆ। 850 ਕਰੋੜ ਰੁਪਈਆ ਜਿਹੜਾ ਪੰਜਾਬ ਦਾ ਚੀਫ ਮਿਨਿਸਟਰ ਆ ਉਹ ਸੈਂਟਰ ਤੋਂ ਲੈ ਲਿਆ ਵੀ ਜਿਹੜੀ ਦਰਿਆ ਜਿਹੜੀ ਨਹਿਰ ਜਾ ਰਹੀ ਆ ਰਾਜਸਥਾਨ ਨੂੰ, ਉਸ ਦੇ ਹੇਠਾਂ ਕੰਕਰੀਟ ਬਚਾ ਕੇ ਉੱਪਰ ਪੋਲੀਥੀਨ ਬਚਾ ਦਿਓ। ਸਾਡੇ ਦਰਿਆ ਇੰਟਰਸਟੇਟ ਨਹੀਂ ਹੈਗੇ, ਸਾਡੇ ਸਿੰਗਲ ਸਟੇਟ ਹੈਗੇ। ਇਹ ਹਰਜੋਤ ਬੈਂਸ ਦੇ ਦਿਮਾਗ ਵਿੱਚ ਟੀਕਾ ਲਾ ਕੇ ਸਮਝਾਉਣ ਵਾਲੀ ਗੱਲ ਹੈ। ਮੈਂ ਪਾਣੀਆਂ ਦੇ ਮੁੱਦੇ 'ਤੇ ਆਪਣੀ ਸਾਰੀ ਜ਼ਿੰਦਗੀ ਲਾਈ ਗਿਆ, ਮੇਰੀਆਂ ਕਿਤਾਬਾਂ 500-500 ਪੇਜ ਦੀਆਂ ਕਿਤਾਬਾਂ। ਤੁਹਾਡੀ ਕਦੇ ਰਾਏ ਨਹੀਂ ਲਈ ਕਿਸੇ? ਨਹੀਂ, ਮੈਨੂੰ ਤਾਂ ਦੁਸ਼ਮਣ ਸਮਝਦੇ ਆ, ਮੇਰੀ ਰਾਏ ਕਿਉਂ ਲੈਣਗੇ? ਤੁਸੀਂ ਸਰਕਾਰ ਵਿਰੋਧੀ ਚੱਲਦੇ ਹੋ ਤਾਂ? ਮੈਂ ਚੈਲੰਜ ਕਰਦਾ, ਕੋਈ ਬੰਦਾ ਮੇਰੀ ਗੱਲ ਨੂੰ ਜਵਾਬ ਦੇਵੇ, ਮੈਂ ਆਪਣਾ ਸਿਰ ਅੱਗੇ ਰੱਖ ਦੂੰਗਾ, ਔਰ ਉਹ ਤਲਵਾਰ ਲੈ ਕੇ ਖੜ੍ਹਾ ਹੋ ਜਾਵੇ ਜੇ ਮੈਂ ਕੋਈ ਗਲਤ ਗੱਲ। ਜਿਹੜਾ ਭਗਵੰਤ ਮਾਨ ਬੜਾ ਹੁੱਬ ਕੇ ਕਹਿ ਰਿਹਾ, ਉਹ ਤੂੰ ਡਰੋਪ ਆਊਟ ਆ ਸਕੂਲ ਦੇ ਵਿੱਚੋਂ, ਪਤਾ ਨਹੀਂ ਕਾਲਜ ਦੇ, ਤੈਨੂੰ ਕੀ ਗੱਲ ਦੀ ਸਮਝ? ਜਿਹੜੀ ਸੀਪੇਜ ਹੋਣੀ ਸੀ, ਤੁਪਕਾ ਤੁਪਕਾ ਅੰਦਰ ਜਾਣਾ ਸੀ, ਧਰਤੀ ਦੀ ਸਥਲ ਦੇ ਵਿੱਚ ਜਾਣਾ ਸੀ, ਪਾਣੀ ਪੀਣ ਯੋਗ ਬਣਨਾ ਸੀ, ਉਹ ਤਾਂ ਤੂੰ ਉਹਦੇ 'ਤੇ ਕੰਕਰੀਟ ਪਾ ਰਿਹਾ। ਕੈਰੋਂ ਕੌਣ ਸੀ? ਗਰੀਬ ਆਦਮੀ ਸੀ। ਅੱਜ ਕੈਰੋਂ ਕੋਲ ਕਿੰਨੀ ਜ਼ਮੀਨ ਜਾਇਦਾਦ ਪਤਾ ਤੁਹਾਨੂੰ? ਬਾਦਲ ਸਾਹਿਬ ਕੀ ਸੀ? ਪਾਣੀ ਲੁਟਾਇਆ। ਪਾਣੀ ਦੀ ਦਰਬਾਰਾ ਸਿੰਘ ਕੀ ਸੀ? ਜੰਡਿਆਲੇ ਦਾ ਗਰੀਬ ਜੱਟ ਸੀ, ਅੱਜ ਅਰਬਾਂਪਤੀ ਉਹਦੇ ਬੱਚੇ ਆ। ਆਈ ਐਮ ਸਫਰਿੰਗ ਫਰੋਮ ਦਿਸ ਪ੍ਰੋਬਲਮ ਕਿ ਮੇਰੀ ਮਾਨਸਿਕਤਾ 'ਤੇ ਇਸਦਾ ਇਤਨਾ ਬੁਰਾ ਅਸਰ ਪੈਂਦਾ, ਮੈਂ ਕਈ ਵਾਰੀ ਰਾਤਾਂ ਨੂੰ ਸੌਂਦਾ। ਮੇਰਾ ਪੰਜਾਬ, ਮੇਰੇ ਬੱਚੇ ਆਉਣ ਵਾਲੇ, ਮੇਰਾ ਫਿਊਚਰ ਆ ਜਿਹੜਾ, ਕਿੱਥੇ ਕੋਈ ਫਸਲਾਂ ਨਹੀਂ ਰਹਿਣੀਆਂ। ਤਾਂ ਐਵੇਂ ਜੱਟ ਕਹਿ ਦਿੰਦੇ ਆ ਵੀ ਸਾਡੀ ਕੋਈ ਕਰਾ ਮਾਤਾ, ਨੋ, ਦੀ ਮਿਰੇਕਲ ਇਜ਼ ਆਫ ਦੀ ਵਾਟਰ। ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ, ਤੁਸੀਂ ਦੇਖ ਰਹੇ ਹੋ ਟਾਕ ਵਿਦ ਰਤਨ। ਜੇ ਅਸੀਂ ਪੰਜਾਬ ਦੇ ਵੱਖੋ ਵੱਖ ਮੁੱਦਿਆਂ ਦੀ ਗੱਲ ਕਰਦੇ ਹਾਂ, ਪੰਜਾਬ ਦੇ ਬੜੇ ਸਾਰੇ ਮੁੱਦੇ ਨੇ, ਪਰ ਜੇ ਅਸੀਂ ਪੀਣਯੋਗ ਪਾਣੀ ਦੀ ਗੱਲ ਕਰਦੇ ਹਾਂ ਜਾਂ ਪਾਣੀ ਦੀ ਸਮੱਸਿਆ ਦੀ ਗੱਲ ਕਰਦੇ ਹਾਂ, ਹਾਲਾਂਕਿ ਸਾਰੀ ਦੁਨੀਆ ਭਰ ਨੂੰ ਅਸੀਂ ਦੇਖਦੇ ਹਾਂ, ਦੁਨੀਆ ਦੇ ਵਿੱਚ ਪਾਣੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਆਏ ਦਿਨ ਦੇਖਣ ਨੂੰ ਮਿਲਦੀਆਂ ਆਈਆਂ, ਪ੍ਰਿੰਟ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ। ਪਰ ਪੰਜਾਬ ਦਾ ਇੱਕ ਪਾਸੇ ਇੱਥੇ SYL ਦਾ ਮੁੱਦਾ ਗਾ, ਪਰ ਹੋਰ ਵੀ ਬਹੁਤ ਸਾਰੇ ਮੁੱਦੇ ਨੇ, ਧਰਤੀ ਹੇਠਲੇ ਪਾਣੀ ਦਾ ਮੁੱਦਾ ਗਾ, ਅਤੇ ਵੱਖੋ ਵੱਖ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ, ਹੁਣ ਵੀ ਸਰਕਾਰ ਆ, ਅਤੇ ਵੱਖੋ ਵੱਖ ਮੁੱਦੇ ਉੱਠਦੇ ਰਹੇ ਆ ਪਾਣੀਆਂ ਨੂੰ ਲੈ ਕੇ। ਪਰ ਬੜੀਆਂ ਸਾਰੀਆਂ ਜਿਹੜੀਆਂ ਦੋ ਚਿੱਤੀਆਂ ਪੈਦਾ ਕੀਤੀਆਂ ਗਈਆਂ ਗੀਆਂ, ਬੜੇ ਸਾਰੇ ਲੋਕਾਂ ਦੇ ਵਿੱਚ ਮਤਭੇਦ ਨੇ, ਪਰ ਅਸਲ ਦੇ ਵਿੱਚ ਅਸਲ ਨਬਜ਼ ਹੈ ਕੀ, ਜਾਂ ਅਸਲ ਗੱਲ ਕਿੰਨਾ ਲੋਕਾਂ ਨੂੰ ਪਤਾ ਗੀ, ਜਿਨ੍ਹਾਂ ਨੂੰ ਪਤਾ ਗੀ ਕਿ ਸਰਕਾਰ ਉਹਨਾਂ ਲੋਕਾਂ ਤੋਂ ਰਾਏ ਲੈ ਰਹੀ ਆ, ਜਾਂ ਅਸਲ ਦੇ ਵਿੱਚ ਅਸਲ ਮੁੱਦਾ ਕੀ ਆ। ਸਾਡੀ ਅੱਜ ਇੱਕ ਇਸ ਪ੍ਰੋਗਰਾਮ ਦੇ ਜ਼ਰੀਏ ਨਿੱਕੀ ਜਿਹੀ ਕੋਸ਼ਿਸ਼ ਆ ਵੀ ਅਸੀਂ ਜਿਸ ਸ਼ਖਸੀਅਤ ਦੇ ਨਾਲ ਤੁਹਾਡੀ ਗੱਲਬਾਤ ਕਰਾਈਏ, ਉਹ ਚੰਗੀ ਤਰ੍ਹਾਂ ਇਸ ਮੁੱਦੇ ਨੂੰ ਸਮਝਦੇ ਨੇ, ਬਹੁਤ ਲੰਮੇ ਸਾਲਾਂ ਤੋਂ ਸਮਝਦੇ ਨੇ, ਅਤੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਣਗੇ ਵੀ ਅਸਲ ਦੇ ਵਿੱਚ ਪੇਚ ਕਿੱਥੇ ਫਸਿਆ ਹੋਇਆ ਗਾ, ਜਾਂ ਰੌਲਾ ਕੀ ਆ, ਜਾਂ ਜੜ ਕਿੱਥੋਂ ਸ਼ੁਰੂ ਹੋਈ। ਸਾਡੇ ਨਾਲ ਅੱਜ ਮੌਜੂਦ ਰਹਿਣਗੇ GS ਢਿੱਲੋਂ ਸਾਹਿਬ। ਢਿੱਲੋਂ ਸਾਹਿਬ ਸਵਾਗਤ ਆ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਢਿੱਲੋਂ ਸਾਹਿਬ, ਕੀ ਲੱਗਦਾ ਗਾ ਇਸ ਮੁੱਦੇ ਨੂੰ ਲੈ ਕੇ ਵੱਖੋ ਵੱਖ ਸਰਕਾਰਾਂ ਗੱਲਾਂ ਚੱਕਦੀਆਂ ਰਹੀਆਂ, ਵੱਖੋ ਵੱਖ ਜਿਹੜੇ ਸਕਾਲਰਸ ਨੇ ਉਹ ਵੀ ਗੱਲਾਂ ਚੱਕਦੇ ਰਹੇ ਆ, ਤੁਸੀਂ ਬਹੁਤ ਲੰਮੇ ਸਮੇਂ ਤੋਂ ਇਸ ਮੁੱਦੇ ਦੇ ਨਾਲ ਜੁੜੇ ਹੋਏ ਹੋ, ਚੰਗੀ ਤਰ੍ਹਾਂ ਸਟੱਡੀ ਕੀਤਾ ਹੋਇਆ, ਡੀਪ ਸਟੱਡੀ ਕੀਤਾ ਹੋਇਆ, ਕੀ ਲੱਗਦਾ? ਦੇਖੋ, ਇਹ ਮੁੱਦਾ ਬੜਾ ਗੰਭੀਰ ਆ, ਬਹੁਤ ਬਹੁਤ ਹੀ ਵਾਈਟਲ ਮੁੱਦਾ ਹੈ। ਇਹ ਮੁੱਦਾ ਹੈ ਇਨਸਾਨੀਅਤ ਦੀ ਐਗਜ਼ਿਸਟੈਂਸ ਦੇ ਉੱਤੇ ਜੀ। ਜੇ ਪਾਣੀ ਪੋਰਟੇਬਲ ਵਾਟਰ ਨਹੀਂ ਮਿਲੇਗਾ, ਪੀਣ ਯੋਗ ਅਤੇ ਖੇਤੀ ਯੋਗ ਪਾਣੀ, ਤਾਂ ਦੁਨੀਆ ਦੇ ਵਿੱਚ ਜਿਹੜਾ ਜੀਵ ਉਹ ਰਹਿਣਗੇ, ਜੀਵ ਜੰਤੂ ਤੋਂ ਲੈ ਕੇ ਇਨਸਾਨੀਅਤ ਦੀ ਲਾਈਫ ਜਿਹੜੀ ਹੈ ਡਿਪੈਂਡੈਂਟ ਆ ਦੋ ਚੀਜ਼ਾਂ 'ਤੇ, ਹਵਾ 'ਤੇ, ਅਤੇ ਦੂਸਰੇ ਪਾਸੇ ਪਾਣੀ ਦੇ ਉੱਤੇ, ਪੋਰਟੇਬਲ ਪਾਣੀ, ਸਾਫ਼ ਸੁਥਰੇ ਪਾਣੀ ਦੇ ਉੱਤੇ ਜੀ। ਸਾਰੇ ਇਸ ਮੁਲਕ ਦੀ ਜਿਹੜਾ, ਜਿਸ ਨੂੰ ਅਸੀਂ ਹਿੰਦੁਸਤਾਨ ਕਹਿੰਦੇ ਹਾਂ ਜਾਂ ਭਾਰਤ ਕਹਿੰਦੇ ਹਾਂ, ਇੰਡੀਆ ਕਹਿੰਦੇ ਹਾਂ, ਇਹ ਟੋਟਲ ਦੁਨੀਆ ਦੀ ਆਬਾਦੀ ਦਾ 17% ਹੈ ਜੀ।
जिनी दुनिया के कोल लैंड मास आ जमीन आ सारी दुनिया की उदा 2% इंडिया के कोल जिन्ना पोर्टेबल वाटर अवेलेबल आ सारी दुनिया नू खेती योग ते पीण योग पानी दुनिया नू अवेलेबल है जी उसका सिर्फ 4.2% इंडिया के कोल है जी। हुण इह किन्नी देर तक इन्नी छो एड्डी वड्डी मकदार दे विच लोक वसदे इस खिते दे विच और किन्नी घट अवेलेबिलिटी ऑफ वाटर दे उत्ते किन्नी देर हो जांदे रहणगे दैट इज़ ए वेरी बिग क्वेश्चन साइन ऑफ इंटरोगेशन है समझे कि नहीं जी। लेकिन बदकिस्मती दे नाल जिहड़े पंजाब दे सो कॉल्ड जर्नलिस्ट हैगे आ या सो कॉल्ड बुद्धिवान लोग है इस तो पहला भी उन्होंने इस गल नू अनभोल तरीके दे नाल या जान बुझ के या बेईमानी दे नाल इस नू लुटा दिता हैगा। हुणे 9 तरीक नू 9 जुलाई नू नॉर्थ जोनल जिहड़ी मीटिंग हुई सी स्टेट्स दी जयपुर दे विच वो बड़ी वड्डी मीटिंग सी ऑफिशियल मीटिंग सी जिस नू अमित शाह ने प्रजाइड ओवर किया तो उस दे विच सारे हरियाणा का चीफ मिनिस्टर भी गया हिमाचल का चीफ मिनिस्टर भी गया तो जयपुर जिहड़ा मतलब राजस्थान का चीफ मिनिस्टर भी गया पंजाब का गवर्नर रिप्रजेंट किया उसने यूटी नू चंडीगढ़ तो लेकिन पंजाब के जिहड़े नुमाइंदे पंजाब के चीफ मिनिस्टर ने भेजे वो सीगे हरजोत बैंस तो वो जिहड़े फाइनेंस मिनिस्टर अपने की हरपाल सिंह चीमा जी। ਮਾ ਬਦਕਿਸਮਤੀ ਦੇ ਨਾਲ ਇਹਨਾਂ ਦੋਨਾਂ ਬੰਦਿਆਂ ਨੇ ਜਾਂ ਹਰਪਾਲ ਜਿਹੜਾ ਉਹ ਹੈਗਾ ਬੈਂਸ ਹਰਜੋਤ ਬੈਂਸ ਜੀ ਉਹ ਉਸਨੇ ਬਹੁਤ ਗਲਤ ਸਟੈਂਡ ਲੈ ਲਿਆ ਸੁਸਾਈਡਲ ਸਟੈਂਡ ਲੈ ਲਿਆ ਅਗੇਂਸਟ ਪੰਜਾਬ ਪੋਜੀਸ਼ਨ ਲੈ ਲਈ ਉਸ ਬੰਦੇ ਨੇ ਕਿਉਂ ਕਿਉਂਕਿ ਉਸਨੂੰ ਪਤਾ ਨਹੀਂ ਉਹ ਇੱਕ ਬੰਦੇ ਦੀ ਜਦੋਂ ਤਾਕਤ 'ਚ ਹੁੰਦਾ ਨਾ ਇੱਕ ਹੰਕਾਰ ਹੁੰਦਾ ਬੰਦੇ 'ਤੇ ਦੂਸਰੀ ਗੱਲ ਇੱਕ ਉਨੀਓ ਬੰਦੇ ਹੁੰਦਾ ਵੀ ਮੈਂ ਵਕੀਲ ਹਾਂ ਮੈਂ ਸਭ ਕੁਝ ਜਾਣਦਾ ਉਹ ਭਾਈ ਸਾਹਿਬ ਤੁਸੀਂ ਵਕੀਲ ਹੋਵੋਗੇ ਤੁਸੀਂ ਵਜ਼ੀਰ ਹੋਵੋਗੇ ਪਰ ਇਸ ਮੁੱਦੇ ਨੂੰ ਤੁਸੀਂ ABC ਇਸ ਦੀ ਨਹੀਂ ਸਮਝਦੇ ਉਹਨਾਂ ਨੇ ਕੀ ਕਿਹਾ ਉਹਨਾਂ ਨੇ ਇਹ ਗੱਲ ਕਹੀ ਉੱਥੇ ਜਾ ਕੇ ਕਿ ਇਸ ਦੇ ਉੱਤੇ ਟ੍ਰਿਬਿਊਨਲ ਹੋਰ ਅਪੁਆਇੰਟ ਕਰੋ ਲਿਟਲ ਰੀਅਲਾਈਜ਼ਿੰਗ ਉਹਨੂੰ ਪਤਾ ਹੀ ਨਹੀਂ ਵੀ ਟ੍ਰਿਬਿਊਨਲ ਕੀ ਚੀਜ਼ ਹੁੰਦੀ ਹੈ ਉਹਨੂੰ ਇਸ ਗੱਲ ਦੀ ਸਮਝ ਹੀ ਨਹੀਂ ਕਿ ਟ੍ਰਿਬਿਊਨਲ ਕੀ ਚੀਜ਼ ਹੁੰਦੀ ਹੈ ਹਾਲਾਂਕਿ ਉਹ ਵਕੀਲ ਆ ਅਨਫੋਰਚੁਨੇਟਲੀ ਬੜੀ ਬਦਕਿਸਮਤੀ ਹੈ ਪੰਜਾਬ ਦੀ ਜਿਹੜਾ ਪਹਿਲਾ ਮੁੱਦਾ ਸੀ ਸਾਡਾ ਪੰਜਾਬ ਦੇ ਪਾਣੀਆਂ ਦਾ ਉਹ ਡਿਸਟ੍ਰੀਬਿਊਸ਼ਨ ਦੀ ਗੱਲ ਕਹਿ ਦਿੰਦੇ ਆ ਵੀ ਡਿਸਟ੍ਰੀਬਿਊਸ਼ਨ ਹੋਣੀ ਚਾਹੀਦੀ ਆ ਮਾਫ਼ ਕਰਨਾ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਵੀ ਫਾਲਟੀ ਆ ਉਹਦੇ ਵਿੱਚ ਡਿਸਟ੍ਰੀਬਿਊਸ਼ਨ ਆਫ ਪੰਜਾਬ ਰਿਵਰ ਵਾਟਰਸ ਕਹੀ ਗਈ ਗੱਲ ਆ ਪੰਜਾਬ ਦੇ ਦਰਿਆਈ ਪਾਣੀਆਂ ਦਾ ਸਮੱਸਿਆ ਡਿਸਟ੍ਰੀਬਿਊਸ਼ਨ ਆਫ ਰਿਵਰ ਵਾਟਰਸ ਨਹੀਂ ਹੈ ਪੰਜਾਬ ਦੇ ਦਰਿਆਵਾਂ ਦਾ ਮਸਲਾ ਕੰਸਟੀਟਿਊਸ਼ਨਲ ਹੈ ਹਿੰਦੁਸਤਾਨ ਦੇ ਵਿਧਾਨ ਦੇ ਮੁਤਾਬਕ ਕਿਸ ਤਰੀਕੇ ਨਾਲ ਤੁਸੀਂ ਪੰਜਾਬ ਦੇ ਪਾਣੀਆਂ ਦਾ ਇਨਸਾਫ ਕਰਨਾ ਉਹ ਚੀਜ਼ ਹੈਗੀ ਹੈ ਤਾਂ ਕਿਸ ਤਰੀਕੇ ਦੇ ਨਾਲ ਦੇਖੋ ਉੱਥੇ ਇਹਨਾਂ ਨੇ ਹੋਰ ਬੜੀਆਂ ਮਤਲਬ ਬੇਹੂਦੀਆਂ ਗੱਲਾਂ ਕੀਤੀਆਂ ਜਿਹੜਾ ਆ ਮਿਸਟਰ ਬੈਂਸ ਆ ਕਿਸ ਤਰੀਕੇ ਦੇ ਨਾਲ ਉਹਨੇ ਕਿਹਾ ਵੀ ਇੱਕ ਕਮਿਸ਼ਨ ਅਪੁਆਇੰਟ ਹੋਇਆ ਸੀ 1972 'ਚ ਮੈਂ ਇਹ ਟਾਈਮਸ ਆਫ ਇੰਡੀਆ ਕੋਟ ਕਰ ਰਿਹਾ ਜੀ ਮੇਰੇ ਕੋਲ ਨਹੀਂ ਇਤਲਾਹ ਵੀ ਇਹਨੇ ਠੀਕ ਰਿਪੋਰਟ ਕੀਤੀ ਹੈ ਗਲਤ ਰਿਪੋਰਟ ਕੀਤੀ ਹੈ ਮੈਂ ਇਸ ਦੇ ਆਧਾਰ ਦੇ ਉੱਤੇ ਜੋ ਉੱਥੇ ਹੋਇਆ ਜੋ ਹਰਜੋਤ ਬੈਂਸ ਉੱਥੇ ਬੋਲਿਆ ਬਤੌਰ ਰਿਪ੍ਰਜੈਂਟੇਟਿਵ ਪੰਜਾਬ ਉਸ ਦੇ ਸੰਦਰਭ ਦੇ ਵਿੱਚ ਇਹ ਗੱਲ ਕਰ ਰਿਹਾ ਉਸ ਨੇ ਕਿਹਾ 1972 ਦੇ ਵਿੱਚ ਇੱਕ ਕਮਿਸ਼ਨ ਅਪੁਆਇੰਟ ਹੋਇਆ ਕਮਿਸ਼ਨ ਦੀ ਰਿਪੋਰਟ ਸੀ ਕੋਈ ਰਿਪੋਰਟ ਨਹੀਂ 1972 ਦੀ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜਾ ਉਹ ਕਮਿਸ਼ਨ ਹੈ ਇੰਡਸ ਵਾਟਰ ਟ੍ਰੀਟੀ ਹੋਈ ਸੀ 1960 ਦੇ ਵਿੱਚ ਮੈਂ ਤੁਹਾਡੇ ਰਾਹੀਂ ਦੁਬਾਰਾ ਹਰਜੋਤ ਬੈਂਸ ਨੂੰ ਕਨਵੇ ਕਰ ਰਿਹਾ ਕਿ ਉਹ ਇੰਟਰਨੈਸ਼ਨਲ ਟ੍ਰੀਟੀ ਸੀ ਵਰਲਡ ਬੈਂਕ ਦੀ ਇੰਟਰਵੈਂਸ਼ਨ ਦੇ ਨਾਲ ਜਿਹੜੀ 1960 ਦੇ ਵਿੱਚ ਹੋਈ ਇੰਡਸ ਵਾਟਰ ਟ੍ਰੀਟੀ ਉਸ ਦਾ ਨਾਮ ਆ ਕੋਈ ਕਮਿਸ਼ਨ ਨਹੀਂ ਆ ਪੰਜਾਬ ਦੇ ਮੰਤਰੀ ਨੂੰ ਪਤਾ ਨਹੀਂ ਨੋ ਹੀ ਡਸ ਨੋ ਦੈਟ ਉਹ ਵੈਸੇ ਹੀ ਵਿਚਾਰਾ ਪਤਾ ਨਹੀਂ ਕਿਹਨੇ ਉਹਨੂੰ ਬਰੀਫ ਕਰਤਾ ਜਾਂ ਉਹਨੇ ਕਿਸੇ ਤੋਂ ਸਲਾਹ ਨਹੀਂ ਲਈ ਮਸ਼ਵਰਾ ਨਹੀਂ ਲਿਆ 1960 ਕੀ ਹੋਇਆ ਉਦੋਂ ਤੁਹਾਨੂੰ ਦੱਸਦਾ ਵੀ ਉਹ ਕੀ ਚੀਜ਼ ਸੀ ਜੀ ਜਦੋਂ ਪ੍ਰੀ ਪਾਰਟੀਸ਼ਨ ਡੇਜ਼ ਦੇ ਵਿੱਚ ਕੰਪੋਜ਼ਿਟ ਪੰਜਾਬ ਸੀ ਇਕੱਠਾ ਸੀ ਪੰਜਾਬ ਦੇ 5 ਜਿਹੜੇ ਦਰਿਆ ਸੀ
ਉਹ ਮਤਲਬ ਵਿਰਾਸਤ ਸੀ ਕੰਪੋਜ਼ਿਟ ਪੰਜਾਬ ਦੀ, ਉਸ ਵਿਰਾਸਤ ਨੂੰ ਆਧਾਰ ਬਣਾ ਕੇ ਜਿਹੜਾ ਇਰੀਗੇਸ਼ਨ ਸਿਸਟਮ ਚੱਲਦਾ ਸੀ ਕੰਪੋਜ਼ਿਟ ਪੰਜਾਬ ਦਾ, ਪ੍ਰੀ ਪਾਰਟੀਸ਼ਨ ਪੰਜਾਬ ਦਾ, ਸਮਝ ਗਏ ਨਾ ਮੇਰੀ ਗੱਲ? ਤਾਂ ਉਸ ਦੇ ਵਿੱਚ ਇੱਕ ਉੱਥੇ ਗੰਗਾਨਗਰ ਦਾ ਮਹਾਰਾਜਾ, ਬੀਕਾਨੇਰ ਦਾ ਮਹਾਰਾਜਾ ਸੀ ਜਿਸ ਦੇ ਵਿੱਚ ਗੰਗਾਨਗਰ ਏਰੀਆ ਆਉਂਦਾ, ਉਸ ਨੇ ਥੋੜ੍ਹਾ ਪਾਣੀ ਲਿਆ ਇਹ ਪੰਜਾਬ ਦੇ ਦਰਿਆਵਾਂ ਦਾ, ਪਰ ਉਸਨੇ ਕਿਹਾ ਵੀ ਮੈਂ ਇਸ ਦਾ ਤੁਹਾਨੂੰ ਰੈਗੂਲਰ ਕੰਪਨਸੇਸ਼ਨ ਦਊਂ ਈਅਰਲੀ ਬੇਸਿਸ ਦੇ ਉੱਤੇ। ਉਸ ਤੋਂ ਇਲਾਵਾ ਸਾਰੇ ਦਾ ਸਾਰਾ ਜਿਹੜਾ ਪੰਜਾਬ ਦੇ ਦਰਿਆ ਪਾਣੀਆਂ ਦਾ, ਕਿਹੜੇ ਕਿਹੜੇ ਦਰਿਆ, ਜਿਹਦੇ 'ਚੋਂ ਦੋ ਦਰਿਆ ਤਾਂ ਸਿੱਧੇ ਤੌਰ ਦੇ ਉੱਤੇ ਚਲੇ ਗਏ, ਸਮਝੇ ਕਿ ਨਹੀਂ, ਤਾਂ ਚਨਾਬ ਅਤੇ ਜੇਹਲਮ, ਤਿੰਨ ਦਰਿਆ ਪੰਜਾਬ ਦੇ ਇੱਧਰ ਰਹਿ ਗਏ। ਤਾਂ ਉਹਨਾਂ ਨੇ ਓਬਜੈਕਸ਼ਨ ਕੀਤਾ ਪਾਕਿਸਤਾਨ ਨੇ ਕਿ ਦੇਖੋ ਜੀ ਸਾਡੇ ਨਾਲ ਬੜੀ ਬੇਇਨਸਾਫੀ ਹੋਈ ਆ, ਸਾਡਾ ਬਹੁਤ ਬੜੀ ਟੈਰੀਟਰੀ ਹੈ ਔਰ ਜਿਸ ਦੇ ਵਿੱਚ ਇਰੀਗੇਸ਼ਨ ਸਿਸਟਮ ਚੱਲਦਾ ਸੀ ਇਹਨਾਂ ਪੰਜਾਂ ਦਰਿਆਵਾਂ ਤੋਂ, ਉਹਦਾ ਮੇਜਰ ਪੋਰਸ਼ਨ ਇੰਡੀਆ ਦੇ ਵਿੱਚ ਚਲਿਆ ਗਿਆ। ਤਾਂ ਵਰਲਡ ਬੈਂਕ ਨੇ ਇੰਟਰਵੀਨ ਕੀਤਾ, ਤਾਂ ਇੱਕ ਸਮਝੌਤਾ ਕਰਾਇਆ, ਟ੍ਰੀਟੀ ਉਸਨੂੰ ਕਹਿੰਦੇ, ਸਮਝੌਤਾ ਕਰਾਇਆ 1960 ਦੇ ਵਿੱਚ ਕਿ ਭਾਈ ਇਹ ਤਿੰਨੇ ਦਰਿਆਵਾਂ ਦਾ ਜਿਹੜਾ ਪਾਣੀ ਹੈ ਇਹ ਤਾਂ ਰਹੇਗਾ ਇਸ ਪੰਜਾਬ ਦੇ ਵਿੱਚ, ਜਿਹੜਾ ਸਾਡਾ ਪੰਜਾਬ ਆ ਇੱਧਰ ਵਾਲਾ, ਇੰਡੀਆ ਵਾਲਾ ਪੰਜਾਬ, ਅਤੇ ਜਿਹੜਾ ਦੂਸਰਾ ਈਸਟ ਪੰਜਾਬ ਜਿਹਨੂੰ ਪੂਰਬੀ ਪੰਜਾਬ ਕਹਿ ਦਿੰਦੇ, ਉਹ ਦੋ ਦਰਿਆ ਉੱਧਰ ਜਾਣਗੇ। ਇੰਡਸ ਤਾਂ ਉੱਧਰ ਜਾਂਦਾ ਹੀ ਹੈ, ਸਮਝੇ ਕਿ ਨਹੀਂ, ਦੂਜੇ ਚਨਾਬ ਅਤੇ ਜੇਹਲਮ ਵੀ ਉੱਧਰ ਚਲੇ ਗਏ, ਠੀਕ ਹੈ ਕਿ ਨਹੀਂ? ਤਾਂ ਉਸ ਦੇ ਉੱਤੇ ਉਹਨਾਂ ਨੇ ਕੀ ਕੀਤਾ ਇੰਡੀਆ ਵਾਲਿਆਂ ਨੇ ਕਿ ਇੱਕ ਜਸਟੀਫਿਕੇਸ਼ਨ ਬਣਾਈ, ਵਰਲਡ ਬੈਂਕ ਨੇ ਕਿਹਾ ਵੀ ਕਿੰਨਾ ਪਾਣੀ ਤੁਸੀਂ ਕਿੱਥੇ ਇਸਤੇਮਾਲ ਕਰੋਗੇ, ਸਵਾਲ ਕੀਤਾ ਦੋਨਾਂ ਇੰਡੀਆ ਨੂੰ ਅਤੇ ਪਾਕਿਸਤਾਨ ਨੂੰ। ਤਾਂ ਇੰਡੀਆ ਨੇ ਜਸਟੀਫਿਕੇਸ਼ਨ ਬਣਾਈ ਕਿ ਅਸੀਂ ਜੀ ਇੰਨਾ ਪਾਣੀ ਰਾਜਸਥਾਨ ਨੂੰ ਦੇ ਦਾਂਗੇ, ਇੰਨਾ ਪਾਣੀ ਫਲਾਂ ਇੱਧਰ ਨੂੰ ਦੇ ਦਾਂਗੇ, ਇੰਨਾ ਪਾਣੀ ਉੱਧਰ ਨੂੰ ਦੇ ਦਾਂਗੇ, ਜਿਹੜੀ ਕਿ ਬਿਲਕੁਲ ਬੇਸਲੈਸ ਅਤੇ ਫਾਲਸ ਜਸਟੀਫਿਕੇਸ਼ਨ ਸੀ, ਸਮਝੇ ਕਿ ਨਹੀਂ? ਤਾਂ ਖੈਰ ਨਹੀਂ ਹੋ, ਉਸ ਦੇ ਉੱਤੇ ਕੰਪਨਸੇਸ਼ਨ ਵੀ ਦਿੱਤਾ ਗਿਆ ਪਾਕਿਸਤਾਨ ਨੂੰ, ਸਮਝੇ ਕਿ ਨਹੀਂ, ਕਿ ਤੁਸੀਂ ਆਪਣਾ ਇਰੀਗੇਸ਼ਨ ਸਿਸਟਮ ਡਿਵੈਲਪ ਕਰ ਲਓ, ਕੈਨਾਲ ਬਣਾ ਲਓ, ਹੋਰ ਜੋ ਸੂਏ ਬਣਾ ਲਓ, ਜੋ ਵੀ ਜਿਸ ਤਰੀਕੇ ਨਾਲ ਇਰੀਗੇਸ਼ਨ ਹੁੰਦੀ ਹੈ। ਤੋ ਅਨਫੋਰਚੂਨੇਟਲੀ ਜਿਹੜੀ ਇਹ ਐਗਰੀਮੈਂਟ ਹੋਇਆ, ਇਹ ਟ੍ਰੀਟੀ ਹੋਈ ਬਿਟਵੀਨ ਦੀ ਟੂ ਸਟੇਟਸ, ਸਟੇਟਸ ਮੀਨਸ ਇੰਡੀਆ ਐਂਡ ਪਾਕਿਸਤਾਨ, ਉਹ 1960 'ਚ ਹੋਇਆ। ਅਤੇ ਇਹ ਜਿਹੜੇ ਹਰਜੋਤ ਬੈਂਸ ਜੀ ਉੱਥੇ ਕਹਿ ਰਹੇ ਆ ਵੀ ਕੋਈ ਕਮਿਸ਼ਨ 1972 'ਚ ਹੋਇਆ, ਕੋਈ ਕਮਿਸ਼ਨ ਨਹੀਂ ਹੋਇਆ 1972, ਮੈਨੂੰ ਨਹੀਂ ਪਤਾ, ਮੇਰੀ ਸਮਝ ਤੋਂ ਬਾਹਰ ਆ ਕਿ ਇਹਨਾਂ ਨੇ ਇਹ ਕਿੱਥੋਂ ਇਨਫੋਰਮੇਸ਼ਨ ਲਈ ਆ, ਕਿਹਦੇ ਕੋਲੋਂ ਇਨਫੋਰਮੇਸ਼ਨ ਲਈ ਹੈ। ਹੁਣ ਸਵਾਲ ਇਸ ਗੱਲ ਦਾ ਹੁੰਦਾ ਕਿ ਇਹ ਜਿਹੜੀ ਜੋ ਕੁਛ ਕਹਿ, ਫਿਰ ਇਹਨਾਂ ਨੇ ਇੱਕ ਹੋਰ ਬਹੁਤ ਵੱਡੀ ਗਲਤੀ ਕੀਤੀ ਹੈ, ਇਹ ਕਹਿਣ ਲੱਗੇ ਵੀ ਸਾਡਾ ਜਿਹੜਾ ਹੈਗਾ ਨਾ ਇਸ ਦੇ ਉੱਤੇ ਇੱਕ ਟ੍ਰਿਬਿਊਨਲ ਅਪੁਆਇੰਟ ਕਰ ਦਿਓ ਜੀ। ਹੁਣ ਮੈਂ ਇੱਥੇ ਦੱਸਣਾ ਚਾਹੁੰਦਾ ਹਾਂ ਤੁਹਾਡੇ ਰਾਹੀਂ ਜੀ ਮਿਸਟਰ ਹਰਜੋਤ ਬੈਂਸ ਨੂੰ ਕਿ ਜਿਹੜਾ ਟ੍ਰਿਬਿਊਨਲ ਜਦੋਂ ਇੰਡੀਆ ਦਾ ਕੰਸਟੀਟਿਊਸ਼ਨ ਬਣਿਆ ਜੀ, ਉਸ ਦੇ ਵਿੱਚ ਡਿਸਟ੍ਰੀਬਿਊਸ਼ਨ ਆਫ ਰਿਵਰ ਵਾਟਰਸ ਦਾ ਕੋਈ ਸਵਾਲ ਹੀ ਨਹੀਂ ਸੀ, ਕੋਈ ਲਫ਼ਜ਼ ਹੀ ਨਹੀਂ ਉਸ ਦੇ ਵਿੱਚ ਲਿਖਿਆ ਹੋਇਆ ਕਿ ਡਿਸਟ੍ਰੀਬਿਊਸ਼ਨ ਆਫ ਰਿਵਰ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਸੀ ਜਿਹੜੇ ਫਾਊਂਡਰ ਫਾਦਰ ਸੀਗੇ ਵੀ ਕੋਈ ਪਾਣੀਆਂ ਦੇ ਉੱਤੇ ਇਸ ਕਿਸਮ ਦੇ ਝਗੜੇ ਚੱਲਣਗੇ। ਫਿਰ ਜਦੋਂ ਰੀਓਰਗਨਾਈਜੇਸ਼ਨ ਆਫ ਸਟੇਟਸ ਹੋਈ 1956 ਦੇ ਵਿੱਚ, ਸਟੇਟਾਂ ਵੰਡੀਆਂ ਗਈਆਂ ਲਿੰਗੁਇਸਟਿਕ ਅਤੇ ਕਲਚਰਲ ਬੇਸਿਸ ਦੇ ਉੱਤੇ, ਤਾਂ ਉੱਥੇ ਸਵਾਲ ਪੈਦਾ ਹੋ ਗਏ ਵੀ ਅਪਰ ਰਿਪੇਰੀਅਨ ਸਟੇਟ ਆ, ਉਹ ਕਹਿਣ ਲੱਗੇ ਸਾਡਾ ਪਾਣੀ ਆ, ਅਸੀਂ ਨਹੀਂ ਦੇਣਾ ਲੋਅਰ ਰਿਪੇਰੀਅਨ ਸਟੇਟਾਂ ਨੂੰ, ਲੋਅਰ ਰਿਪੇਰੀਅਨ ਸਟੇਟਸ ਕਹਿਣ ਲੱਗੀਆਂ ਵੀ ਸਾਡਾ ਵੀ ਹੱਕ ਆ ਇਹਨਾਂ ਪਾਣੀਆਂ ਦੇ ਉੱਤੇ। ਹੁਣ ਇੱਕ ਤਾਂ ਹੈਗੇ ਸਿੰਗਲ ਸਟੇਟ ਰਿਵਰਸ ਜਿਹੜੇ ਕਿ ਇੱਕੋ ਸਟੇਟ 'ਚ ਵਗਦੇ ਆ, ਇੱਕੋ ਸਟੇਟ ਤੋਂ ਚਲੇ ਜਾ ਕੇ ਕਿਸੇ ਵੱਡੇ ਦਰਿਆ 'ਚ ਗਿਰ ਜਾਂਦੇ ਆ ਅਤੇ ਉਹ ਸਮੁੰਦਰ ਚਲਿਆ ਜਾਂਦਾ ਜੀ। ਦੂਸਰੇ ਹੁੰਦੇ ਆ ਇੰਟਰ ਸਟੇਟ ਰਿਵਰਸ, ਮੈਂ ਮਿਸਾਲ ਦੇ ਦਿੰਦਾ ਤੁਹਾਨੂੰ, ਜਿਸ ਤਰ੍ਹਾਂ ਜਮਨਾ ਹੈਗਾ ਉਹ ਇੰਟਰ ਸਟੇਟ ਰਿਵਰ ਹੈ ਜੀ, ਸਮਝੇ ਕਿ ਨਹੀਂ? ਇਸੇ ਤਰੀਕੇ ਨੇ ਕਾਵੇਰੀ ਆ, ਕਰਨਾਟਕਾ ਦੇ ਵਿੱਚ ਓਰੀਜਨ ਕਰਦਾ, ਕਰਨਾਟਕਾ ਤੋਂ ਜਾ ਕੇ ਪਾਂਡੀਚਰੀ ਅਤੇ ਤਾਮਿਲਨਾਡੂ ਅਤੇ ਕੇਰਲਾ ਦੇ ਵਿੱਚੋਂ ਜਾ ਕੇ ਅਰੇਬੀਅਨ ਸੀ 'ਚ ਗਿਰ ਜਾਂਦਾ। ਸਾਡੇ ਜਿਹੜੇ ਤਿੰਨੇ ਦਰਿਆ ਨਾ, ਰਾਵੀ, ਬਿਆਸ ਅਤੇ ਸਤਲੁਜ, ਇਹ ਇੱਥੋਂ ਜਾ ਕੇ ਪਾਕਿਸਤਾਨ ਦੇ ਵਿੱਚ ਜਾ ਕੇ ਗਿਰ ਜਾਂਦੇ ਆ ਇੰਡਸ ਦੇ ਵਿੱਚ, ਸਮਝੇ ਕਿ ਨਹੀਂ? ਜਿਹਨੂੰ ਪੰਜਾਬੀ 'ਚ ਸਿੰਧ ਦਰਿਆ ਕਹਿੰਦੇ, ਉਸ ਤੋਂ ਬਾਅਦ ਉਹ ਜਿਹੜਾ ਦਰਿਆ ਹੈਗਾ ਉਹ ਜਾ ਕੇ ਗਿਰ ਜਾਂਦਾ ਹੈ ਅਰੇਬੀਅਨ ਸੀ 'ਚ। ਜਿਹੜਾ ਜਮਨਾ ਹੈ ਉਹ ਹਰਿਆਣੇ ਦੇ ਵਿੱਚੋਂ ਜਾ ਕੇ ਯੂਪੀ ਦੇ ਵਿੱਚ ਜਾ ਕੇ ਜਮਨਾ ਦੇ ਵਿੱਚ ਨਾ ਉਹਦੇ 'ਚ ਗੰਗਾ 'ਚ ਗਿਰ ਜਾਂਦਾ। ਗੰਗਾ ਅਗਲੇ ਕਿੱਥੇ ਪਾਸੇ ਜਾਂਦੀ ਹੈ? ਬੇ ਆਫ ਬੰਗਾਲ 'ਚ। ਤਾਂ
ਖੁਸ਼ਕਿਸਮਤੀ ਦੇ ਨਾਲ ਇਹਨਾਂ ਦੋਨਾਂ ਬੇਸਨਸ ਉਹਨਾਂ ਨੂੰ ਕਹਿੰਦੇ ਆ, ਸਾਡਾ ਇੰਡਸ ਬੇਸਨ ਆ, ਉਹਨਾਂ ਦਾ ਗੰਗਾ ਬੇਸਨ ਆ ਜੀ। ਜਿਹੜੇ ਦਰਿਆ ਦੇ ਆਲੇ ਦੁਆਲੇ ਦੋ ਵੱਡੀਆਂ ਚੀਜ਼ਾਂ ਦੇ ਵਿੱਚ ਵਿਚਾਲੇ ਜਗ੍ਹਾ ਹੁੰਦੀ ਹੈ, ਉਸਨੂੰ ਬੇਸਨ ਕਹਿ ਦਿੰਦੇ ਆ ਜੀ। ਸਮਝੇ ਕਿ ਨਹੀਂ? ਤੋ ਸਾਡਾ ਜਿਹੜਾ ਏਰੀਆ ਹੈ ਇਹ ਪੰਜਾਬ ਦਾ, ਇਹ ਬੇਸਨ ਕਿਸ ਚੀਜ਼ ਦਾ? ਇੰਡਸ ਦਾ। ਸਮਝੇ ਕਿ ਨਹੀਂ? ਸਿੰਧ ਜਿਸਨੂੰ ਪੰਜਾਬੀ 'ਚ, ਉਹਨਾਂ ਦਾ ਜਿਹੜਾ ਸਾਰੇ ਦਾ ਸਾਰਾ ਜਿਹੜਾ ਏਰੀਆ ਹੈ ਉਹ ਕਿਸਦਾ ਬੇਸਨ ਆ? ਉਹ ਗੰਗਾ ਦਾ ਬੇਸਨ ਆ ਜੀ। ਜਿਹੜਾ ਜਮਨਾ ਕੋਈ ਦਰਿਆ ਨਹੀਂ, ਮੈਂ ਇੱਥੇ ਖਾਸ ਤੌਰ 'ਤੇ ਸਮਝਾਉਣਾ ਚਾਹੁੰਦਾ ਤੁਹਾਡੇ ਜਿਹੜੇ ਸਰੋਤੇ ਆ ਉਹ ਸਮਝ ਲੈਣ ਜੀ। ਜਿਹੜੇ ਦਰਿਆ ਸਿੱਧੇ ਜਾ ਕੇ ਸਮੁੰਦਰ 'ਚ ਗਿਰ ਜਾਂਦੇ ਉਹ ਦਰਿਆ ਹੁੰਦੇ ਆ ਜੀ। ਜਿਹੜੇ ਦਰਿਆ ਦੂਜੇ ਵੱਡੇ ਦਰਿਆਵਾਂ ਵਿੱਚ ਗਿਰ ਜਾਂਦੇ ਆ, ਉਹ ਜਦੋਂ ਜਮਨਾ ਗਿਰ ਗਿਆ ਗੰਗਾ 'ਚ, ਕਿੱਥੇ ਗਿਆ ਜਮਨਾ? ਉਹਦੀ ਹੈਸੀਅਤ ਖਤਮ ਹੋ ਗਈ ਨਾ ਜੀ। ਸਾਡੇ ਜਿਹੜੇ ਪੰਜੇ ਦੇ ਪੰਜੇ ਦਰਿਆ ਕੰਪੋਜ਼ਿਟ ਪੰਜਾਬ ਦੇ, ਇਹ ਕਿੱਥੇ ਜਾ ਕੇ ਗਿਰਦੇ ਆ? ਸਿੰਧ 'ਚ ਜਾ ਕੇ ਗਿਰਦੇ ਆ। ਕੋਈ ਵੀ ਸਾਡਾ ਪੰਜਾਂ ਦਰਿਆਵਾਂ ਵਿੱਚੋਂ ਦਰਿਆ ਸਿੱਧੇ ਤੌਰ 'ਤੇ ਸਮੁੰਦਰ 'ਚ ਨਹੀਂ ਗਿਰਦਾ, ਸਿੰਧ ਅੱਗੇ ਜਾ ਕੇ ਸਮੁੰਦਰ 'ਚ ਗਿਰਦਾ। ਸਮਝ ਗਏ ਨਹੀਂ? ਤਾਂ ਜਦੋਂ ਇਹ ਦਰਿਆ ਸਿੰਧ ਦੇ ਵਿੱਚ ਗਿਰ ਗਏ ਤਾਂ ਇਹਨਾਂ ਦੀ ਆਈਡੈਂਟੀ ਖਤਮ ਹੋ ਗਈ। ਮੇਰੀ ਗੱਲ ਸਮਝਣਾ ਕਿ ਜਦੋਂ ਸਿੰਧ 'ਚ ਗਿਰ ਗਏ, ਕਿੱਥੇ ਗਿਆ ਸਤਲੁਜ, ਕਿੱਥੇ ਗਿਆ ਰਾਵੀ, ਕਿੱਥੇ ਗਿਆ ਬਿਆਸ, ਕਿੱਥੇ ਗਿਆ ਚਨਾਬ, ਕਿੱਥੇ ਗਿਆ ਜੇਹਲਮ? ਕਿਤੇ ਨਹੀਂ। ਉਹਨਾਂ ਦੀ ਕੋਈ ਵਜੂਦ ਹੀ ਖਤਮ ਹੋ ਗਿਆ ਜੀ। ਉਹ ਦਰਿਆ ਨਹੀਂ, ਉਹ ਟ੍ਰਿਬਿਊਟਰੀਜ਼, ਉਹਨਾਂ ਨੂੰ ਅਸੀਂ ਟੈਕਨੀਕਲ ਲੈਂਗੁਏਜ ਟ੍ਰਿਬਿਊਟਰੀਜ਼ ਕਹਿੰਦੇ। ਜਿਸ ਤਰ੍ਹਾਂ ਲੱਖਾਂ 'ਚੋਂ ਗਿਰਦੇ ਆ ਇਹਨਾਂ ਦਰਿਆ, ਇਹਨਾਂ ਸੋ ਕਾਰਡ ਜਿਵੇਂ ਸਤਲੁਜ 'ਚ, ਬਿਆਸ 'ਚ, ਤੁਸੀਂ ਦੇਖਿਆ ਹੀ ਹੋਣਾ, 'ਚੋਂ ਗਿਰਦੇ ਆ ਉਹ ਦਰਿਆ ਬਣ ਜਾਂਦੇ। ਅਸੀਂ ਉਹਨਾਂ ਨੂੰ ਗਲਤੀ ਨਾਲ ਦਰਿਆ ਕਹਿ ਦਿੰਦੇ, ਲੇਕਿਨ ਟੈਕਨੀਕਲੀ ਉਹ ਟ੍ਰਿਬਿਊਟਰੀਜ਼ ਹੈਗੀਆਂ ਵੱਡੇ ਦਰਿਆਵਾਂ ਦੀ। ਇਹਨਾਂ ਦੋਨਾਂ ਬੇਸਨਸ ਨੂੰ ਮੈਂ ਖਾਸ ਤੌਰ 'ਤੇ ਤੁਹਾਡੇ ਸਰੋਤਿਆਂ ਨੂੰ ਬੜੀ ਨਿਮਰਤਾ ਸਹਿਤ ਇਹ ਸਮਝਾਉਣਾ ਚਾਹੁੰਦਾ ਕਿ ਘੱਗਰ ਇਹਨਾਂ ਨੂੰ ਤੋੜ ਦਿੰਦਾ। ਘੱਗਰ ਕਿਸ ਤਰ੍ਹਾਂ ਤੋੜ ਦਿੰਦਾ? ਘੱਗਰ ਚੱਲਦਾ, ਵਗਦਾ, ਪਾਣੀ ਆਉਂਦਾ, ਬਰਸਾਤਾਂ ਦੇ ਵਿੱਚ ਬੜੇ ਹੜ੍ਹ ਵੀ ਆਉਂਦੇ ਆ, ਪਰ ਅੱਗੇ ਜਾ ਕੇ ਡਰਾਈ ਹੋ ਜਾਂਦਾ ਹਾਂਸੀ ਅਤੇ ਹਿਸਾਰ ਦੇ ਵਿੱਚ ਸੁੱਕ ਜਾਂਦਾ। ਜੇ ਉਹ ਅਲਾਈਵ ਰਹਿੰਦਾ, ਵਗਦਾ ਰਹਿੰਦਾ, ਜਿਉਂਦਾ ਹੁੰਦਾ ਜਿਹਨੂੰ ਅਸੀਂ ਲੈਂਗੁਏਜ ਕਹਿੰਦੇ ਹਾਂ, ਤਾਂ ਉਸਨੇ ਕਿੱਥੇ ਜਾਣਾ ਸੀ? ਉਸਨੇ ਇੰਡਸ 'ਚ ਗਿਰਨਾ ਸੀ। ਤਾਂ ਉਸਨੇ ਇੰਡਸ 'ਚ ਗਿਰਨਾ ਸੀ ਤਾਂ ਉਸ ਦੇ ਨਾਲ ਇਹ ਸਾਰਾ ਜਿਹੜਾ ਹਰਿਆਣਾ ਭਾਗੀਵਾਲ ਬਣ ਜਾਣਾ ਸੀ ਪੰਜਾਬ ਦੇ ਬੇਸਨ ਦਾ। ਸਮਝ ਗਏ ਨਾ? ਲੇਕਿਨ ਉਹਨਾਂ ਦੋਨਾਂ ਬੇਸਨ ਨੂੰ ਘੱਗਰ ਤੋੜ ਦਿੰਦਾ ਜੀ। ਉਹ ਅੱਡ ਰਹਿ ਗਿਆ, ਅਸੀਂ ਇੱਧਰ ਅੱਡ ਰਹਿ ਗਏ। ਇਹ ਸਿਚੁਏਸ਼ਨ ਜੀ। ਹੁਣ ਇਸ ਗੱਲ ਨੂੰ ਦਰਿਆ ਕੀ ਚੀਜ਼ ਹੁੰਦੇ ਆ ਇਹ ਸਮਝਣ ਦੀ ਜੀ। ਦਰਿਆ ਦੇ ਦੋ ਸਰੋਤ ਹੁੰਦੇ ਆ, ਇੱਕ ਤਾਂ ਗਲੇਸ਼ੀਅਰਸ ਤੋਂ ਦਰਿਆ, ਗਲੇਸ਼ੀਅਰ ਫੈਡ ਉਹਨਾਂ ਨੂੰ ਅੰਗਰੇਜ਼ੀ 'ਚ ਕਹਿੰਦੇ, ਕਿ ਗਲੇਸ਼ੀਅਰ ਉਹਨਾਂ ਨੂੰ ਪਾਣੀ ਦਿੰਦੇ ਆ, ਉਸ 'ਤੇ ਉਹ ਚੱਲਦੇ ਰਹਿੰਦੇ ਆ, ਜਿਉਂਦੇ ਰਹਿੰਦੇ ਆ, ਲਾਈਕ ਇੰਗਲਿਸ਼ 'ਚ ਅਸੀਂ ਉਹਨਾਂ ਨੂੰ ਕਹਿੰਦੇ। ਇੱਕ ਹੁੰਦੇ ਆ ਫੋਰੈਸਟ ਬੇਸਡ, ਫੋਰੈਸਟ ਫੈਡ ਰਿਵਰਸ, ਜਿਹੜੇ ਵੱਡੇ ਵੱਡੇ ਜੰਗਲਾਂ ਦੇ ਸਹਾਰੇ ਚੱਲਦੇ ਆ। ਇੱਕ ਵੱਡਾ ਦਰਖਤ ਜਿਹੜਾ ਹੈਗਾ ਉਹਦਾ ਇੱਕ ਪੋਟੈਂਸ਼ੀਅਲ ਹੁੰਦਾ ਕੁਦਰਤ ਨੇ ਬਣਾਇਆ, ਕਿ ਉਹ ਆਪਣੀਆਂ ਜੜ੍ਹਾਂ ਵਿੱਚ 1,000, 900, 1,200 ਲੀਟਰ ਤੱਕ ਪਾਣੀ ਪ੍ਰਿਜ਼ਰਵ ਕਰ ਲੈਂਦਾ, ਜੜ੍ਹਾਂ 'ਚ ਸਮੋ ਲੈਂਦਾ, ਔਰ ਉਹ ਹੌਲੀ ਹੌਲੀ ਛੱਡਦਾ ਰਹਿੰਦਾ। ਤਾਂ ਜੰਗਲਾਂ 'ਚ ਤਾਂ ਲੱਖਾਂ ਹੀ ਦਰਿਆ ਹੁੰਦੇ ਆ, ਲੱਖਾਂ ਹੀ ਦਰਖਤ ਹੁੰਦੇ, ਸੋਰੀ। ਤਾਂ ਉਹ ਜਿਹੜੇ ਦਰਿਆ ਹੈਗੇ ਆ ਉਹ ਜੰਗਲਾਂ ਦੇ ਆਧਾਰ ਦੇ ਉੱਤੇ ਅਲਾਈਵ ਰਹਿੰਦੇ ਆ। ਸਮਝ ਗਏ ਨੇ ਮੇਰੀ ਗੱਲ? ਤੋ ਇਸ ਕਰਕੇ ਜਿਹੜੇ ਸਾਡੇ ਜੰਗਲ ਕੱਟੇ ਕੇ ਜਾ ਰਹੇ ਆ, ਸਾਰੇ ਮੁਲਕ ਦੇ ਵਿੱਚੋਂ ਕਿਸ ਤਰੀਕੇ ਨਾਲ ਬਰਬਾਦੀ ਲਿਆਂਦੀ ਜਾ ਰਹੀ ਆ, ਤੋ ਉਹ ਜਿਹੜੇ ਦਰਿਆ ਉਹ ਸੁੱਕਦੇ ਜਾ ਰਹੇ ਆ, ਕਿਉਂਕਿ ਉਹਨਾਂ ਦਾ ਸਰੋਤ ਹੀ ਸੋਰਸ ਹੀ ਖਤਮ ਹੋ ਗਿਆ ਨਾ। ਲੇਕਿਨ ਜਿਹੜੇ ਗਲੇਸ਼ੀਅਰ ਤੋਂ ਆਉਂਦਾ ਪਾਣੀ ਉਹ ਨਹੀਂ ਸੁੱਕਦੇ। ਅੱਜ ਦੁਨੀਆ ਦੇ ਵਿੱਚ ਜਿਹੜੀਆਂ ਲੜਾਈਆਂ ਹੋ ਰਹੀਆਂ ਨਾ, ਉਹ ਪਾਣੀ ਦੇ ਆਧਾਰਿਤ ਹੈ। ਉਹ ਕਿਸੇ ਹੋਰ ਪੈਟਰੋਲ ਦੇ ਤਾਂ ਆਲਟਰਨੇਟਿਵ ਟੈਕਨੋਲੋਜੀ ਨੇ ਲੱਭ ਲਿਆ, ਤੁਸੀਂ ਸੋਲਰ ਐਨਰਜੀ ਲੈ ਲੈਂਦੇ ਹੋ, ਸਮਝੇ ਕਿ ਨਹੀਂ? ਹੋਰ ਕਿਸਮ ਦੀਆਂ ਕਈ ਐਨਰਜੀਆਂ ਸਮੁੰਦਰ ਤੋਂ ਤੁਸੀਂ ਬਿਜਲੀ ਪੈਦਾ ਕਰ ਸਕਦੇ ਹੋ, ਲੇਕਿਨ ਪਾਣੀ ਦਾ ਆਲਟਰਨੇਟਿਵ ਜਿਹੜੀ ਟੈਕਨੋਲੋਜੀ ਲੱਭ ਨਹੀਂ ਸਕੀ। ਇਜ਼ਰਾਈਲ ਨੇ ਬੜੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਕੋਲ ਵੀ ਪਾਣੀ ਨਹੀਂ ਹੈ, ਉੱਥੇ ਵੀ ਝਗੜਾ ਪਾਣੀ ਦਾ, ਉੱਥੇ ਵੀ ਪੈਲਸਟੀਨੀਅਨਸ ਦਾ ਅਤੇ ਇਜ਼ਰਾਈਲ ਦਾ ਝਗੜਾ ਪਾਣੀ ਦੇ ਉੱਤੇ ਹੈ। ਅੱਜ ਚਾਈਨਾ ਦਾ ਅਤੇ ਇੰਡੀਆ ਦਾ ਝਗੜਾ ਪਾਣੀਆਂ ਦੇ ਉੱਤੇ ਹੈ। ਮੇਰੀ ਗੱਲ ਸਮਝੇ ਨਾ? ਇੰਡੀਆ ਨੇ ਜਿਹੜਾ ਤਿੱਬਤ ਹੈ ਉਸ ਦੇ 'ਚ ਸਭ ਤੋਂ ਵੱਡੇ ਗਲੇਸ਼ੀਅਰਸ ਆ ਦੁਨੀਆ ਦੇ, ਉਹ ਤਿੱਬਤ ਉਹਨਾਂ ਨੇ ਪਹਿਲਾਂ ਦਲਾਈ ਲਾਮਾ ਨੂੰ ਕੱਢ ਕੇ ਉਹਨੇ ਕਬਜ਼ੇ 'ਚ ਕਰ ਲਿਆ। ਸਮਝੇ ਕਿ ਨਹੀਂ? ਇਸੇ ਤਰੀਕੇ ਨਾਲ ਹੁਣ ਲੱਦਾਖ ਆ,
लद्दाख दे विच ना खेती है ना कुछ है ना जीव है ना माड़े मोटे जंगली जीव माड़े मोटे है ना उहदी धरती किसी काम की है पर उत्थे पानी है लड़ाई पानी की है ब्रह्मपुत्रा उन्होंने कब्जे च कर लिया ना आसाम दे विच ब्रह्मपुत्रा ते डैम बना ले उन्होंने ब्रह्मपुत्रा दा जिहड़ा पानी है हुण उह पीण योग नहीं रहा समझ गए मेरी गल तो अज चाइना जिहड़ा हैगा ਉਹ ਇੰਡੀਆ ਦੇ ਜਿਹੜੇ ਸਾਰੇ ਸਰੋਤ ਆ ਪਾਣੀ ਦੇ ਉਹਨਾਂ ਨੂੰ ਕੈਪਚਰ ਕਰ ਰਿਹਾ ਪਰ ਇੰਡੀਆ ਕੋਲ ਓਨੀ ਤਾਕਤ ਨਹੀਂ ਕਿ ਉਹਨਾਂ ਨੂੰ ਉਹ ਫੋਰਸ ਡਾਲ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੇ ਪਾਣੀ ਨੂੰ ਆਪਣੀ ਮੂਰਖਤਾ ਦੇ ਨਾਲ ਬੇਸਮਝੀ ਦੇ ਨਾਲ ਬਰਬਾਦ ਕਰਾਇਆ ਮੇਰਾ ਦਿਲ ਰੋਂਦਾ ਮੇਰੀ ਆਤਮਾ ਤੜਫਦੀ ਆ ਕਿ ਕਿਸ ਕਿਸਮ ਦੇ ਸਾਡੇ ਰਹਿਨੁਮਾ ਸੀ ਜਿਨ੍ਹਾਂ ਨੇ ਆਪਣਾ ਖਜ਼ਾਨਾ ਜਿਹੜੀ ਤੁਹਾਡੀ ਵਿਰਾਸਤ ਸੀ ਜਿਹੜੀ ਤੁਹਾਡੀ ਜਾਇਦਾਦ ਸੀ ਜਿਸ ਦੇ ਉੱਤੇ ਤੁਸੀਂ ਜਿਉਂਦੇ ਰਹਿਣਾ ਸੀ ਤੁਹਾਡੀਆਂ ਜਿਨਸਾਂ ਨੇ ਜਿਉਂਦੇ ਰਹਿਣਾ ਸੀ ਉਹ ਤੁਸੀਂ ਆਪ ਹੀ ਤਬਾਹ ਕਰ ਦਿੱਤਾ ਹੁਣ ਮੈਂ ਦੱਸਣ ਲੱਗਿਆ ਜੋ ਗੱਲ ਇਹ ਕਰਕੇ ਆਇਆ ਹਰਜੋਤ ਬੈਂਸ ਇਹ ਟ੍ਰਿਬਿਊਨਲ ਕਹਿ ਕੇ ਆਇਆ ਟ੍ਰਿਬਿਊਨਲ ਕਹਿ ਕੇ ਆਇਆ ਨਾ ਟ੍ਰਿਬਿਊਨਲ ਟ੍ਰਿਬਿਊਨਲ ਹੁੰਦਾ ਮੈਂ ਤੁਹਾਨੂੰ ਦੱਸਦਾ ਜਦੋਂ ਕੰਸਟੀਟਿਊਸ਼ਨ ਬਣਿਆ ਕੋਈ ਨਹੀਂ ਫਿਰ ਕੀ ਹੋਇਆ ਜਦੋਂ ਸਟੇਟਾਂ ਬਣ ਗਈਆਂ ਝਗੜੇ ਸ਼ੁਰੂ ਹੋ ਗਏ ਪਾਣੀਆਂ 'ਤੇ ਦਰਿਆਈ ਪਾਣੀਆਂ 'ਤੇ ਤਾਂ ਉਹਨਾਂ ਨੇ ਕੀ ਕੀਤਾ ਇੰਟਰ ਸਟੇਟ ਵਾਟਰ ਡਿਸਪਿਊਟਸ ਟ੍ਰਿਬਿਊਨਲ ਐਕਟ 1957 ਬਣਾਤਾ ਇੰਟਰ ਸਟੇਟ ਇੰਟਰ ਸਟੇਟ ਮੈਂ ਰਿਪੀਟ ਕਰ ਰਿਹਾ ਫਿਰ ਰਿਪੀਟ ਕਰ ਰਿਹਾ ਇੰਟਰ ਸਟੇਟ ਸਾਡੇ ਦਰਿਆ ਇੰਟਰ ਸਟੇਟ ਨਹੀਂ ਹੈਗੇ ਸਾਡੇ ਸਿੰਗਲ ਸਟੇਟ ਹੈਗੇ ਆ ਇਹ ਹਰਜੋਤ ਬੈਂਸ ਦੇ ਦਿਮਾਗ ਵਿੱਚ ਟੀਕਾ ਲਾ ਕੇ ਸਮਝਾਉਣ ਵਾਲੀ ਗੱਲ ਹੈ ਕਿ ਤੂੰ ਐਡੀ ਵੱਡੀ ਗਲਤੀ ਕਰਕੇ ਆਪਣੇ ਦਰਿਆ ਨੂੰ ਇੰਟਰ ਸਟੇਟ ਬਣ ਕਹਿ ਕੇ ਆ ਗਿਆ ਉੱਥੇ ਔਰ ਉਹ ਪ੍ਰੋਸੀਡਿੰਗਸ ਰਿਕਾਰਡ ਹੋਈਆਂ ਕਿਉਂਕਿ ਆਫੀਸ਼ੀਅਲ ਮੀਟਿੰਗ ਸੀ ਔਰ ਜਿਸ ਨੂੰ ਪ੍ਰਜ਼ਾਈਡ ਕਰ ਰਿਹਾ ਸੀ ਹਿੰਦੁਸਤਾਨ ਦਾ ਹੋਮ ਮਿਨਿਸਟਰ ਅਮਿਤ ਸ਼ਾਹ ਜਿਹੜਾ ਬੜਾ ਸ਼ਾਤਕ ਚਲਾਕ ਆਦਮੀ ਹੈ ਤਾਂ ਤੁਸੀਂ ਉਹ ਚੀਜ਼ਾਂ ਰਿਕਾਰਡ ਕਰਕੇ ਆ ਗਏ ਔਰ ਤੁਸੀਂ ਉਸ ਤੋਂ ਬਾਅਦ ਆਪਣੇ ਸਟੈਂਡ ਨੂੰ ਬਦਲੇ ਹੀ ਨਹੀਂ ਕਿਉਂਕਿ ਤੁਹਾਡੀ ਹੋਮੈ ਅਤੇ ਹੰਕਾਰ ਇਤਨਾ ਬੜਾ ਕਿ ਤੁਸੀਂ ਸਮਝਦੇ ਹੋ ਅਸੀਂ ਦੁਨੀਆ ਨੂੰ ਔਰ ਉਸੇ ਕਿਸਮ ਦੀ ਗਲਤੀ ਕੀਤੀ ਉਹ ਰੰਧਾਵੇ ਦਾ ਚੈਨਲ ਚੱਲਦਾ ਕੀ ਉਹਦਾ ਨਾਂ ਆ ਕੀ ਨਾਂ ਉਹਦਾ ਚੈਨਲ ਦਾ ਮੈਨੂੰ ਤਾਂ ਹਰਜਿੰਦਰ ਸਿੰਘ ਰੰਧਾਵਾ ਹਾਂ ਉਸ ਨੇ ਵੀ ਬੜੀ ਇਹ ਗੱਲ ਨੂੰ ਹੁੱਬ ਕੇ ਗੱਲ ਕੀਤੀ ਵੀ ਮੈਂ ਉੱਥੇ ਬੜੀ ਵਧੀਆ ਗੱਲ ਕਰਕੇ ਆਇਆ ਉਹ ਤੁਸੀਂ ਉਸ ਟਾਈਟਲ ਨੂੰ ਤਾਂ ਪੜ੍ਹੋ ਐਕਟ ਦਾ ਟਾਈਟਲ ਕੀ ਆ ਇੰਟਰ ਸਟੇਟ ਰਿਵਰ ਵਾਟਰ ਡਿਸਪਿਊਟਸ ਟ੍ਰਿਬਿਊਨਲ ਐਕਟ ਹੈ ਇੰਟਰ ਸਟੇਟ ਹੈ ਸਾਡੇ ਦਰਿਆ ਇੰਟਰ ਸਟੇਟ ਹੀ ਨਹੀਂ ਇਸੇ ਤਰੀਕੇ ਨਾਲ ਪੰਨੂ ਆ ਉਹ ਕਹਿੰਦਾ ਮੈਂ ਦੁਨੀਆ ਦਾ ਸਭ ਤੋਂ ਜ਼ਿਆਦਾ ਮਤਲਬ ਜਾਣਕਾਰ ਆ ਪਾਣੀਆਂ ਦੇ ਇਸ਼ੂ ਦੇ ਉੱਤੇ ਕੀ ਨਾ ਉਹਦਾ ਜਿਹੜਾ ਮੋਨਾ ਹੈਗਾ ਚੈਨਲ ਜਿਹਾ ਚਲਾਉਂਦਾ ਇੰਨਾ ਹੰਕਾਰ ਉਹ ਔਰ ਉਹ ਫਿਰ ਕੀ ਕਰ ਰਿਹਾ ਇੱਥੇ ਇੱਕ PCS ਔਫਿਸਰ ਸੀ ਜਿਸਨੇ ਪੰਜਾਬ ਦਾ ਪੱਠਾ ਬਿਠਾਇਆ ਉਸ ਚੀਕਾਂ ਮਾਰਦਾ ਰਿਹਾ ਜਦੋਂ ਪਹਿਲੀਆਂ ਗੱਲਾਂ ਤੁਸੀਂ ਤਾਂ ਉਸ ਵੇਲੇ ਮੇਰਾ ਖਿਆਲ ਪੈਦਾ ਵੀ ਨਹੀਂ ਹੋਵੋਗੇ 1980s ਦੀਆਂ ਗੱਲਾਂ ਹੈ ਵੀ ਜੇ ਟ੍ਰਿਬਿਊਨਲ ਬਣਾਓ ਟ੍ਰਿਬਿਊਨਲ ਬਣਾਓ ਟ੍ਰਿਬਿਊਨਲ ਬਲਵੰਤ ਸਿੰਘ ਜਿਹੜਾ ਇੱਥੇ ਦਾ ਜਿਹਦਾ ਕਤਲ ਹੋ ਗਿਆ ਸੀ ਉਹ ਵੀ ਟ੍ਰਿਬਿਊਨਲ ਕਿਉਂਕਿ ਇੰਡੀਆ ਚਾਹੁੰਦਾ ਸੀ ਟ੍ਰਿਬਿਊਨਲ ਬਣ ਜਾਵੇ ਇੰਡੀਆ ਚਾਹੁੰਦਾ ਸੀ ਕਿ ਪੰਜਾਬ ਦੇ ਜਿਹੜੇ ਸਿੰਗਲ ਸਟੇਟ ਰਿਵਰ ਆ ਉਹ ਇੰਟਰ ਸਟੇਟ ਰਿਵਰ ਦੀ ਮਤਲਬ ਡੈਫੀਨੇਸ਼ਨ 'ਚ ਆ ਜਾਣ ਸਮਝੇ ਕੁਮੇਦਾਨ ਸੀ ਉਸਦਾ PCS ਔਫਿਸਰ ਦਾ ਉਹਨੂੰ ਮੈਂ ਚੈਲੇਂਜ ਕੀਤਾ ਸੀ ਪਟਿਆਲੇ ਡਾਕਟਰ ਗਾਂਧੀ ਨੇ ਇੱਕ ਮੀਟਿੰਗ ਕੀਤੀ ਸੀ ਮੈਂ ਕਿਹਾ ਮੈਨੂੰ ਦੱਸ ਤੂੰ ਜ਼ਿੰਮੇਵਾਰ ਆ ਤੂੰ ਗੁਨਾਹਗਾਰ ਆ ਤੂੰ ਤੂੰ ਇਸ 'ਤੇ ਜ਼ੁਲਮ ਕੀਤਾ ਪੰਜਾਬ ਦੇ ਉੱਤੇ ਜਦੋਂ ਟ੍ਰਿਬਿਊਨਲ ਦੀ ਗੱਲ ਕਹੀ ਹੋਣਾ ਕੀ ਚਾਹੀਦਾ ਸੀ ਕਿ ਪੰਜਾਬ ਦੇ ਜਿਹੜੇ 3 ਰੀਔਰਗਨਾਈਜੇਸ਼ਨ ਐਕਟ ਦੇ 3 ਕਲੋਜ਼ਿਸ ਹੈਗੇ ਆ 78, 79, 80 ਉਹ ਕਲੋਜ਼ਿਸ ਉਦੋਂ ਇੰਟਰੋਡਿਊਸ ਹੋਈਆਂ ਜਦੋਂ ਪੰਜਾਬ ਬਣਿਆ ਰੀਔਰਗਨਾਈਜੇਸ਼ਨ ਐਕਟ ਬਣਿਆ ਜਿਹੜੀ 78 ਕਲੋਜ਼ ਆ ਉਹ ਪੰਜਾਬ ਦੇ ਡਿਸਟ੍ਰੀਬਿਊਸ਼ਨ ਆਫ ਰਿਵਰ ਵਾਟਰਸ ਦੇ ਉੱਤੇ ਜਿਹੜਾ ਕਿ ਸਟੇਟ ਅਧਿਕਾਰ ਆ ਆਈਟਮ 17 ਆ ਸਟੇਟ ਲਿਸਟ ਦੇ ਵਿੱਚ ਉਸ ਦੇ ਵਿੱਚ ਅੱਗੇ ਉਹਦੀ ਸਬ ਕਲੋਜ਼ਿਸ ਹੈਗੀਆਂ 2, 163 ਅਤੇ ਮੇਰਾ ਖਿਆਲ 264 ਉਹਨਾਂ ਦੋਨਾਂ ਦੇ ਨਾਲ ਟੋਟਲ ਸੋਵਰੰਟੀ ਸਟੇਟਾਂ ਦੇ ਰਿਵਰ ਦੀ ਸਟੇਟ ਦੀ ਆ ਉਹ ਕੋ ਸੈਂਟਰ ਦਾ ਕੋਈ ਉਹਦੇ ਵਿੱਚ ਕਿਸੇ ਕਿਸਮ ਦਾ ਲੈਜਿਸਲੇਟਿਵ ਐਗਜ਼ੀਕਿਊਟਿਵ ਅਧਿਕਾਰ ਹੈ ਹੀ ਨਹੀਂ ਪਰ ਢਿੱਲੋਂ ਸਾਹਿਬ ਇਹ ਤਾਂ ਆਪਣੇ ਜਿਵੇਂ ਤੁਸੀਂ ਦੱਸ ਰਹੇ ਹੋ ਤਾਂ ਆਪਣੇ ਹੱਥ ਆਪ ਹੀ ਬੜਾ ਹੈ ਆਪਣੇ ਹੱਥ ਸਾਡੇ ਜਿਹੜੇ ਪਹਿਲੇ ਲੀਡਰ ਸੀ ਉਹਨਾਂ ਨੇ ਕਿਉਂਕਿ ਉਹ ਸਰਕਾਰ ਨਾਲ ਮਿਲੇ ਸੀ ਜਿਹੜਾ ਰਾਜੀਵ ਲੌਂਗੋਵਾਲ ਅਕੋਰਡ ਹੋਇਆ ਉਸ ਦੀ 9ਵੀਂ ਮਦ ਦੇ ਵਿੱਚ ਆਪ ਲਿਖ ਕੇ ਦੇ ਦਿੱਤਾ ਕਿ ਟ੍ਰਿਬਿਊਨਲ ਦਿਓ ਆਪ ਲਿਖ ਕੇ ਦਿੱਤਾ ਔਰ ਆਪ ਲਿਖ ਕੇ ਦਿੱਤਾ SYL ਅਸੀਂ ਪੱਟ ਕੇ ਦੇਵਾਂਗੇ 1986 ਵਿਸਾਖੀ ਤੱਕ
ਲਿਖਿਆ ਹੋਇਆ ਮੇਰਾ ਸਾਰਾ ਵਰਬੈਟਮ ਕੋਟ ਕੀਤਾ ਹੋਇਆ ਮੇਰਾ ਚੈਲੰਜ ਆ ਕਿਸੇ ਬੰਦੇ ਨੂੰ ਕੋਈ ਇਸ ਨੂੰ ਕੁਐਸਚਨ ਕਰਕੇ ਦਿਖਾ ਪਰ ਢਿੱਲੋਂ ਸਾਹਿਬ ਇਹ ਮਸਲਾ ਕਿਸ ਤਰ੍ਹਾਂ ਹੱਲ ਹੋਊਗਾ ਇਹ ਮਸਲਾ ਕਿਵੇਂ ਹੱਲ ਹੋਊਗਾ ਤੁਹਾਡੇ ਲੀਡਰ ਤੁਹਾਡੇ ਜਿਹੜੇ ਲੀਡਰ ਆ ਤੁਹਾਡੇ ਦੁਸ਼ਮਣ ਆ ਤੁਹਾਡੇ ਲੀਡਰ ਆ ਤੁਹਾਡੇ ਦੁਸ਼ਮਣ ਆ ਤੁਹਾਡੇ ਮਿੱਤਰ ਨਹੀਂ ਤੁਹਾਡੇ ਰਾਖੇ ਨਹੀਂ ਤੁਹਾਡੇ ਰਖਵਾਲੇ ਨਹੀਂ ਲੀਡਰ ਹੁੰਦੇ ਜਿਹੜੇ ਕੌਮਾਂ ਦੇ ਰਖਵਾਲੇ ਹੁੰਦੇ ਸਾਡੀ ਕੌਮ ਦੇ ਲੀਡਰ 1947 ਤੋਂ ਲੈ ਕੇ ਹੁਣ ਤੱਕ ਪੰਜਾਬ ਨੂੰ ਤਬਾਹ ਕਰਦੇ ਤੁਰੇ ਆ ਰਹੇ ਮੈਂ ਪਾਣੀਆਂ ਦੇ ਮੁੱਦੇ 'ਤੇ ਆਪਣੀ ਸਾਰੀ ਜ਼ਿੰਦਗੀ ਲਾਈ ਵੀ ਆ ਮੇਰੀਆਂ ਕਿਤਾਬਾਂ 500 ਪੇਜ ਦੀਆਂ ਕਿਤਾਬਾਂ ਲੋਕ ਲਿਖ ਦਿੰਦੇ ਆ ਬਲਿਊ ਸਟਾਰ 'ਤੇ ਕਿਤਾਬਾਂ ਉਹਨਾਂ ਨੂੰ ਪਾਣੀ ਦੀ ABC ਵੀ ਨਹੀਂ ਪਤਾ ਹੁੰਦੀ ਬੇਸਿਕ ਪ੍ਰੋਬਲਮ ਜਿਹੜੀ ਹੈ ਪੰਜਾਬ ਦੇ ਪਾਣੀਆਂ ਦੀ ਪ੍ਰੋਬਲਮ ਹੈ ਸਮਝੇ ਨਾ ਅੱਜ ਅੰਡਰਗਰਾਊਂਡ ਵਾਟਰ ਤੁਹਾਡਾ ਡਿਪਲੀਟ ਹੋ ਗਿਆ ਖਤਮ ਹੋ ਗਿਆ ਜ਼ਹਿਰੀਲਾ ਹੁਣ ਮੈਂ ਤੁਹਾਨੂੰ ਹੋਰ ਦੱਸਦਾ ਇਸ ਚੀਜ਼ ਨੂੰ ਲੈਜੀਟੀਮਾਈਜ਼ ਕਰਨ ਲਈ ਹਰਿਆਣਾ ਕੀ ਕਰ ਰਿਹਾ ਉਹ ਇੱਕ ਸਰਸਵਤੀ ਰਿਵਰ ਬਣਾ ਰਹੇ ਸਰਸਵਤੀ ਰਿਵਰ ਦੀ ਰੈਫਰੈਂਸਿਸ ਰਿਗਵੇਦ ਦੇ ਵਿੱਚ ਆਉਂਦੀ ਹੈ ਔਰ ਉਹਦੇ ਵਿੱਚ ਇਸ ਤਰ੍ਹਾਂ ਦੀ ਉਹਦੀ ਡੈਫੀਨੇਸ਼ਨ ਹੈ ਕਿ ਇੱਕ ਦਰਿਆ ਸਰਸਵਤੀ ਰਿਵਰ ਜਿਸ ਦੇ ਵਿੱਚ ਜੇ ਤੁਸੀਂ ਲੋਹਾ ਵੀ ਉੱਤੇ ਸਿੱਟ ਦਿਓਗੇ ਤਰਦਾ ਰਹੂਗਾ ਫਿਰ ਕੀ ਹੋਇਆ ਉਹਨਾਂ ਨੇ ਉਸ ਦੇ ਉੱਤੇ ਕਰੋੜਾਂ ਰੁਪਈਏ ਖਰਚ ਕਰ ਦਿੱਤੇ ਕਰੋੜਾਂ ਕਈ 100 ਕਰੋੜ ਰੁਪਈਆ ਤਾਂ ਕਿ ਉਹ ਦਰਿਆ ਬਣਾ ਕੇ ਇੱਧਰ ਨੂੰ ਸਿੱਟ ਕੇ ਉਹਦੇ ਵਿੱਚ ਇੰਡਸਟਰੀ ਗਿਰਾ ਦੇਣ ਉਹਨੂੰ ਦਰਿਆ ਨੂੰ ਤਾਂ ਕਿ ਦੇ ਬਿਕਮ ਏ ਪਾਰਟ ਆਫ ਦੀ ਇੰਡਸ ਬੇਸਨ ਕਿਸੇ ਮੌਕੇ ਉਹ ਸਮਝਦੇ ਆ ਵੀ ਇਹ ਮਸਲੇ ਦੇ ਉੱਤੇ ਬਹੁਤ ਵੱਡੀਆਂ ਸਮੱਸਿਆਵਾਂ ਖੜੀਆਂ ਹੋਣਗੀਆਂ ਤਾਂ ਅਸੀਂ ਉਸ ਵੇਲੇ ਕਹਾਂਗੇ ਅਸੀਂ ਇਸ ਦਾ ਪਾਰਟ ਹਾਂ ਫਿਰ ਨਾਸਾ ਤੋਂ ਇਸ ਗੱਲ ਦੀ ਇਨਫੋਰਮੇਸ਼ਨ ਲਈ ਗਈ ਨਾਸਾ ਕਹਿੰਦਾ ਵੀ ਇਸ ਕਿਸਮ ਦਾ ਕੋਈ ਦਰਿਆ ਹੈ ਹੋਇਆ ਹੀ ਨਹੀਂ ਨਾਸਾ ਤੋਂ ਵੱਡੀ ਤਾਂ ਕੋਈ ਇਸ ਕਿਸਮ ਦਾ ਇੰਸਟੀਚਿਊਟ ਹੈ ਨਹੀਂ ਨਾ ਦੁਨੀਆ ਦੇ ਕੋਲ ਉਹਨਾਂ ਨੇ ਕਿਹਾ ਵੀ ਇਹ ਦੱਸੋ ਕੋਈ ਹੋ ਸਕਦੀ ਹੈ ਇਹ ਪੋਸੀਬਿਲਿਟੀ ਵੀ ਪਾਣੀ ਦੇ ਉੱਤੇ ਲੋਹਾ ਤਰਦਾ ਰਹੇ ਰਿਗਵੇਦ 'ਚ ਉਹਦਾ ਰੈਫਰੈਂਸ ਆ ਇਹ ਉਸ ਇਮੈਜਿਨਰੀ ਮਿਥੀਕਲ ਇੱਕ ਦਰਿਆ ਨੂੰ ਰੀਅਲ ਬਣਾ ਕੇ ਤਾਂ ਕਿ ਪੰਜਾਬ ਦੇ ਦਰਿਆਵਾਂ ਨੂੰ ਪੱਕੇ ਤੌਰ 'ਤੇ ਪੰਜਾਬ ਦਾ ਜਿਹੜਾ ਪਾਣੀ ਆ ਲੁੱਟ ਲਿਆ ਜਾਵੇ ਪੰਜਾਬ ਸੁੱਤਾ ਪਿਆ ਕਿਉਂਕਿ ਪੰਜਾਬ ਦੇ ਜਿੰਨੇ ਲੀਡਰ ਹੈ ਉਹ ਜਾਂ ਤਾਂ ਬੇਈਮਾਨ ਹੈ ਜਾਂ ਅਕਲ ਤੋਂ ਵਾਂਝੇ ਆ ਇੰਟਲੈਕਟ ਉਹਨਾਂ ਦੇ ਵਿੱਚ ਹੈ ਨਹੀਂ ਹਉਮੈ ਭਰੀ ਵੀ ਹੈ ਝੰਡੀ ਅੱਗੇ ਲੱਗੀ ਵੀ ਆ ਸਿਪਾਹੀ ਅੱਗੇ ਖੜ੍ਹੇ ਆ ਉਹ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਤੋ ਮੇਰਾ ਮਤਲਬ ਇੱਕ ਦਰਦਨਾਕ ਕਹਾਣੀ ਹੈ ਪਰ ਢਿੱਲੋਂ ਸਾਹਿਬ ਮੈਂ ਮਾਫ਼ੀ ਚਾਹੂੰਗਾ ਰੋਕਣਾ ਚਾਹੂੰਗਾ ਜਿਹੜਾ ਇਸ ਵਾਰ ਇੱਕ ਬਦਲਾਵ ਹੋਇਆ ਪੰਜਾਬ ਦੇ ਵਿੱਚ ਹਰ ਵਾਰ ਕਿਹਾ ਜਾਂਦਾ ਵੀ ਪੰਜਾਬ ਨਵਿਆਂ ਨੂੰ ਮੌਕਾ ਦਿੰਦਾ ਗਾ ਪੰਜਾਬ ਬਦਲਾਵ ਭਾਲਦਾ ਗਾ ਲੋਕਾਂ ਨੂੰ ਬੜੀ ਉਮੀਦ ਸੀ ਪਰ ਜਿਹੜਾ ਇਹ ਇਸ਼ੂ ਆ ਇਹ ਇਸ਼ੂ ਬਾਰੇ ਫਿਰ ਤੁਸੀਂ ਤਾਂ ਕਹਿ ਰਹੇ ਹੋ ਵੀ ਇਹਨਾਂ ਨੂੰ ਵੀ ਸਮਝ ਨਹੀਂ ਫਿਰ ਬਣੂ ਕੀ ਮੈਂ ਠੀਕ ਹੈ ਮੈਂ ਤਾਂ ਕਹਿ ਰਿਹਾ ਪੰਜਾਬ ਦੀ ਬਰਬਾਦੀ ਆ ਪੰਜਾਬ ਦਾ ਫਿਊਚਰ ਡਿਸਮਲ ਐਂਡ ਡਾਰਕ ਮੇਰਾ ਲਿਖਿਆ ਹੋਇਆ ਲਫ਼ਜ਼ ਅੰਗਰੇਜ਼ੀ 'ਤੇ ਧੁੰਦਲਾ ਬਿਲਕੁਲ ਧੁੰਦਕਾਰ 'ਚ ਤੁਸੀਂ ਬੈਠੇ ਹੋ ਤੁਹਾਡੇ ਲੀਡਰ ਹੀ ਤੁਹਾਡੇ ਦੁਸ਼ਮਣ ਆ ਭਗਵੰਤ ਕੈਰੋਂ ਤੋਂ ਲੈ ਕੇ ਭਗਵੰਤ ਮਾਨ ਤੱਕ ਤੁਹਾਨੂੰ ਦੁਸ਼ਮਣਾਂ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ ਦੁਸ਼ਮਣਾਂ ਦੀ ਜ਼ਰੂਰਤ ਨਹੀਂ ਹੈ ਹੁਣ ਮੈਨੂੰ ਦੱਸੋ ਜਿਹੜਾ ਸਟੈਂਡ ਆ ਹਰਜੋਤ ਬੈਂਸ ਨੇ ਉੱਥੇ ਲਿਆ ਅਤੇ ਹਰਪਾਲ ਚੀਮਾ ਦੋਨੇ ਉੱਥੇ ਸੀਗੇ ਇਹ ਸਟੈਂਡ ਕਿਸ ਤਰੀਕੇ ਦੇ ਨਾਲ ਪੰਜਾਬ 'ਤੇ ਲਾਗੂ ਹੁੰਦਾ ਸਿੰਗਲ ਸਟੇਟ ਰਿਵਰਸ ਨੂੰ ਤੁਸੀਂ ਇੰਟਰ ਸਟੇਟ ਰਿਵਰ ਬਣਾ ਦਿੱਤਾ ਟ੍ਰਿਬਿਊਨਲ ਕਹਿ ਕੇ ਉਹ ਤਾਂ ਤੁਹਾਡੇ ਦੁਸ਼ਮਣ ਆ ਜੇ ਦੁਸ਼ਮਣ ਨਾਲ ਲੜਨਾ ਹੋਵੇ ਸਰਦਾਰ ਸਾਹਿਬ ਫਿਰ ਤਿਆਰੀ ਕਰਕੇ ਜਾਣੀ ਪੈਂਦੀ ਹੈ ਤੁਸੀਂ ਬਗੈਰ ਤਿਆਰੀ ਤੋਂ ਐਡੀ ਵੱਡੀ ਮੀਟਿੰਗ ਦੇ ਵਿੱਚ ਚਲੇ ਗਏ ਔਰ ਉੱਥੇ ਤੁਸੀਂ ਪ੍ਰੋਸੀਡਿੰਗਸ ਰਿਕਾਰਡ ਕਰਾ ਲਈਆਂ ਉਹ ਪ੍ਰੋਸੀਡਿੰਗ ਉੱਥੇ ਲਫ਼ਜ਼ ਇੱਕ ਇੱਕ ਲਫ਼ਜ਼ ਨਿਕਲਿਆ ਹੋਇਆ ਰਿਕਾਰਡ ਹੁੰਦਾ ਔਰ ਉਹਦੇ 'ਤੇ ਤੁਹਾਡੇ ਤੋਂ ਸਾਈਨ ਕਰਾ ਲੈਂਦੇ ਆ ਤੁਸੀਂ ਬੜੀ ਕਹੇ ਬੜੀ ਮੁੱਲ ਮਾਰ ਕੇ ਆਏ ਅਸੀਂ ਜੀ ਟ੍ਰਿਬਿਊਨਲ ਕਹੇ ਔਰ ਉਹੋ ਜਿਹੇ ਮੂਰਖ ਜਰਨਲਿਸਟ ਸਮਝੇ ਕਿ ਨਹੀਂ ਉਹ ਪੰਨੂ ਆਏ ਕੋ ਕਹਿੰਦਾ ਮੈਂ ਦੁਨੀਆ ਦੀ ਸਾਰੀ ਜਿਹੜੀ ਸਾਰੇ ਦੁਨੀਆ ਦੇ ਦਰਿਆਵਾਂ ਦਾ ਮੈਂ ਐਕਸਪਰਟ ਹਾਂ ਉਹ ਤੈਨੂੰ ABC ਵੀ ਨਹੀਂ ਪਤਾ ਤੈਨੂੰ ਇਹ ਹੀ ਨਹੀਂ ਪਤਾ ਵੀ ਇੰਟਰ ਸਟੇਟ ਵਾਟਰ ਡਿਸਪਿਊਟ ਟ੍ਰਿਬਿਊਨਲ ਐਕਟ ਦਾ ਮਤਲਬ ਕੀ ਹੁੰਦਾ ਸਰਕਾਰ ਕੋਲ ਜਾਂ ਕਿਸੇ ਕੋਲ ਇੱਕ ਵੀ ਸੂਝਵਾਨ ਬੰਦਾ ਨਹੀਂ ਜਿਹਨੇ ਇੱਥੇ ਮੈਂ ਕੀ ਕਹਿ ਸੋਡੀ ਕਦੇ ਰਹਿ ਨਹੀਂ ਲਈ ਕਿਸੇ ਨਹੀਂ ਮੈਨੂੰ ਤਾਂ ਦੁਸ਼ਮਣ ਸਮਝਦੇ ਆਪਣਾ ਮੇਰੀ ਰਾਏ ਕਿਉਂ ਲੈਣਗੇ ਤੁਸੀਂ ਸਰਕਾਰ ਵਿਰੋਧੀ ਚੱਲਦੇ ਹੋ ਤਾਂ ਨਹੀਂ ਮੈਂ ਸਰਕਾਰ ਵਿਰੋਧੀ ਨਹੀਂ ਹਾਂ ਮੈਂ ਪੰਜਾਬ ਦੇ ਹੱਕ ਵਿੱਚ ਬੋਲਦਾ
ਪੰਜਾਬ ਦੇ ਨਾਲ ਜਦੋਂ ਕੋਈ ਜ਼ਾਤੀ, ਜਦੋਂ ਕੋਈ ਧੱਕਾ, ਜਦੋਂ ਕੋਈ ਬੇਈਮਾਨੀ ਹੁੰਦੀ ਹੈ, ਮੈਂ ਆਵਾਜ਼ ਬੁਲੰਦ ਕਰਦਾ। ਮੈਂ ਕਿਸੇ ਦਾ ਵਿਰੋਧੀ ਨਹੀਂ, ਕਿਸੇ ਦਾ ਦੋਸਤ ਨਹੀਂ, ਸਮਝੇ ਕਿ ਨਹੀਂ। ਇਸੇ ਤਰੀਕੇ ਦੇ ਨਾਲ ਮੈਂ ਬਾਦਲਾਂ ਦੇ ਵਿਰੋਧ 'ਚ ਵੀ ਬੋਲਦਾ ਰਿਹਾ। ਮੈਂ ਦਰਬਾਰੇ ਦੇ ਜਿਸ ਨੇ ਸੁਪਰੀਮ ਕੋਰਟ ਦੇ ਵਿੱਚੋਂ ਕੇਸ ਕੱਢ ਕੇ ਸਾਈਨ ਕੀਤੀ ਸੀ, ਉਸਦੀ ਲੱਖਾਂ ਵਾਰੀ ਮੈਂ ਉਸਦੀ ਮਤਲਬ ਉਸਦੇ ਉਸਨੂੰ ਨਿੰਦਿਆ, ਉਸਨੂੰ ਮੈਂ ਬਿਲਕੁਲ ਬਰੂਟਲੀ ਕ੍ਰਿਟੀਸਾਈਜ਼ ਕੀਤਾ। ਮੇਰੀਆਂ ਕਿਤਾਬਾਂ ਮੈਂ ਲਿਖ ਕੇ ਦਿੱਤਾ ਵਾ, ਮੇਰੀ ਕਿਤਾਬ ਪਾਰਲੀਮੈਂਟ 'ਚ 2 ਦਿਨ ਡਿਬੇਟ ਹੋਈ ਵੀ ਆ, ਵੀ ਦਿਓ ਜਵਾਬ। ਮੈਂ ਚੈਲੰਜ ਕਰਦਾ, ਕੋਈ ਬੰਦਾ ਮੇਰੀ ਗੱਲ ਨੂੰ ਜਵਾਬ ਦੇਵੇ, ਮੈਂ ਆਪਣਾ ਸਿਰ ਅੱਗੇ ਰੱਖ ਦੂੰਗਾ ਔਰ ਉਹ ਤਲਵਾਰ ਲੈ ਕੇ ਖੜ੍ਹਾ ਹੋ ਜਾਵੇ ਜੇ ਮੈਂ ਕੋਈ ਗਲਤ ਗੱਲ ਕਹੂੰਗਾ। ਮੈਨੂੰ ਦਰਦ ਆ ਪੰਜਾਬ ਦੇ ਨਾਲ, ਮੈਨੂੰ ਪੰਜਾਬ ਦੇ ਨਾਲ ਹਮਦਰਦੀ ਆ, ਕਿਉਂਕਿ ਮੈਂ ਸਮਝਦਾ ਮੇਰਾ ਫਿਊਚਰ, ਮੇਰੇ ਬੱਚਿਆਂ ਦਾ ਫਿਊਚਰ ਮੈਂ ਤਾਂ ਆਪਣੀ ਨਿਭਾਲੀ ਜਿੰਨੀ ਨਿਭਣੀ। ਹੋਰ ਤੁਹਾਨੂੰ ਦੱਸਦਾ ਜਿਹੜਾ ਰਾਘਵ ਚੱਡਾ, ਹੁਣ ਕੀ ਰਾਘਵ ਚੱਡਾ, ਕੀ ਉਹਦੀ ਔਕਾਤ ਆ, ਕੀ ਉਹਦਾ ਇੰਟਲੈਕਟ ਆ, ਉੱਥੇ ਰਾਜ ਸਭਾ 'ਚ ਮਾੜਾ ਜਿਹਾ ਬੋਲਿਆ, ਪਾਣੀ ਕਹਿੰਦਾ ਧਰਤੀ ਦਾ ਐਂ ਹੋ, ਪੰਜਾਬ ਦੇ ਅੰਡਰਗਰਾਊਂਡ ਵਾਟਰ ਦੀ ਗੱਲ ਉਹਨੇ ਕੀਤੀ। ਉਹ ਪੰਜਾਬ ਦਾ ਜਿਹੜਾ ਅੰਡਰਗਰਾਊਂਡ ਵਾਟਰ ਆ, 850 ਕਰੋੜ ਰੁਪਈਆ ਜਿਹੜਾ ਪੰਜਾਬ ਦਾ ਚੀਫ ਮਿਨਿਸਟਰ ਆ ਉਹ ਸੈਂਟਰ ਤੋਂ ਲੈ ਲਿਆ, ਵੀ ਜਿਹੜੀ ਦਰਿਆ ਜਿਹੜੀ ਨਹਿਰ ਜਾ ਰਹੀ ਆ ਰਾਜਸਥਾਨ ਨੂੰ, ਉਸ ਦੇ ਹੇਠਾਂ ਕੰਕਰੀਟ ਵਿਛਾ ਕੇ ਉੱਪਰ ਪੋਲੀਥੀਨ ਵਿਛਾ ਦਿਓ, ਸੀਪੇਜ ਨਾ ਹੋਵੇ। ਜਿਹੜੀ ਸੀਪੇਜ ਹੁੰਦੀ ਹੈ ਉਹੀ ਪੰਜਾਬ ਦੇ ਮਤਲਬ ਕਿਸੇ ਵੀ ਧਰਤੀ ਦੇ ਸਥਲ ਦੇ ਹੇਠਾਂ ਜਾਂਦੀ ਹੈ, ਉਹ ਫਿਰ ਅਸੀਂ ਉਸਨੂੰ ਬਾਹਰ ਕੱਢਦੇ ਹਾਂ, ਪੀਣ ਯੋਗ ਹੋ ਜਾਂਦੀ ਕਿਉਂਕਿ ਫਿਲਟਰ ਹੋ ਕੇ ਜਾਂਦੀ, ਸਮਝੇ ਕਿ ਨਹੀਂ। ਹੁਣ ਇੱਥੇ ਇੱਕ ਹੋਰ ਨੁਕਤਾ ਹੈਗਾ ਕਿ ਪਾਣੀ ਤਾਂ ਟੈਕਨੋਲੋਜੀ ਨੇ ਬਾਹਰ ਕੱਢ ਲਿਆ, ਪ੍ਰੈਸ਼ਰ ਪਾ ਕੇ, ਸਬਮਰਸੀਬਲ ਪੰਪ ਅਤੇ ਦੂਜੇ ਪਾ ਕੇ ਉਹ ਪ੍ਰੈਸ਼ਰ ਨਾਲ ਨਿਕਲਦਾ ਨਾ ਜੀ, ਲੇਕਿਨ ਕੋਈ ਦੁਨੀਆ ਦੇ ਵਿੱਚ ਟੈਕਨੋਲੋਜੀ ਡਿਵੈਲਪ ਨਹੀਂ ਹੋਈ ਕਿ ਪਾਣੀ ਦੀ ਸੀਪੇਜ ਦੁਬਾਰਾ ਤੁਸੀਂ ਉਸੇ ਤਰੀਕੇ ਨਾਲ ਕਰ ਦਿਓ। ਉਹ ਕੁਦਰਤ ਦਾ ਹੀ ਹੱਥ ਆ, ਕੁਦਰਤ ਦੇ ਹੱਥ, ਧਰਤੀ ਦੀ ਕੁਆਲਿਟੀ ਦੇ ਹੱਥ ਆ। ਜਿਸ ਤਰ੍ਹਾਂ ਰਾਜਸਥਾਨ ਦੇ ਵਿੱਚ ਉੱਪਰ ਰੇਤਾ ਸੈਂਡ ਆ, ਨੀਚੇ ਕੀ ਹੈਗਾ, ਨੀਚੇ ਹੈਗੇ ਪੱਥਰ, ਤੋਂ ਸੀਪੇਜ ਹੋ ਨਹੀਂ ਸਕਦੀ। ਕੁਦਰਤ ਨੇ, ਪਰਮਾਤਮਾ ਨੇ ਪੰਜਾਬ ਨੂੰ ਐਸੀ ਧਰਤੀ ਦਿੱਤੀ ਹੈ ਜਿਸ ਦੇ ਵਿੱਚ ਨੇਚਰ ਨੇ ਮਤਲਬ ਉਹਨੂੰ ਸੀਪੇਜ ਅਲਾਓ ਹੋਈ ਵੀ ਹੈ। ਹੁਣ ਜਿਹੜਾ ਭਗਵੰਤ ਮਾਨ ਬੜਾ ਹੁੱਬ ਕੇ ਕਹਿ ਰਿਹਾ, ਉਹ ਤੂੰ ਡਰੋਪ ਆਊਟ ਆ ਸਕੂਲ ਦੇ ਵਿੱਚੋਂ, ਪਤਾ ਨਹੀਂ ਕਾਲਜ ਦੇ ਵਿੱਚ, ਤੈਨੂੰ ਕੀ ਗੱਲ ਦੀ ਸਮਝ, ਜਿਹੜੀ ਸੀਪੇਜ ਹੋਣੀ ਸੀ, ਤੁਪਕਾ ਤੁਪਕਾ ਅੰਦਰ ਜਾਣਾ ਸੀ, ਧਰਤੀ ਦੀ ਸਥਲ ਦੇ ਵਿੱਚ ਜਾਣਾ ਸੀ, ਪਾਣੀ ਪੀਣ ਯੋਗ ਬਣਨਾ ਸੀ, ਉਹ ਤਾਂ ਤੂੰ ਉਹਦੇ 'ਤੇ ਕੰਕਰੀਟ ਪਾ ਰਿਹਾ। ਕਿਸ ਦੇ ਕਹੇ ਤੋਂ ਪਾ ਰਿਹਾ? ਹੁਣ ਤੁਸੀਂ ਕਹਿੰਦੇ ਹੋ ਨਾ ਵੀ ਇਹਨਾਂ ਨੂੰ ਪਤਾ ਨਹੀਂ, ਦੱਸੋ ਇਹਨਾਂ ਨੂੰ ਪਤਾ ਜਾਂ ਨਹੀਂ ਪਤਾ? ਸਿੰਪਲ ਗੱਲ ਹੈ, ਤਾਂ ਜਿਹੜੇ ਜੀਵ ਜੰਤ ਇਕੋਲੋਜੀ ਐਗਜ਼ਿਸਟ ਕਰਦੀ ਆ ਕਿਨਾਰਿਆਂ ਦੇ ਉੱਤੇ, ਜਿੰਨੇ ਦਰੱਖਤ ਆ, ਜਿੰਨੀਆਂ ਝਾੜੀਆਂ, ਜਿੰਨੇ ਬੂਝੇ, ਉਹ ਸਾਰੇ ਦੇ ਸਾਰੇ ਖਤਮ ਹੋ ਜਾਣਗੇ ਜਦੋਂ ਪਾਣੀ ਨਹੀਂ ਉਹਨਾਂ ਨੂੰ ਮਿਲੇਗਾ, ਸਮਝੇ ਕਿ ਨਹੀਂ? ਸੀਪੇਜ ਹੋਏਗੀ ਨਹੀਂ, ਸਮਝੇ? ਤੂੰ ਪੋਲੀਥੀਨ ਵਿਛਾ ਲਾ, ਕਿਉਂਕਿ ਤੇਰੀ ਲੋਇਲਟੀ ਕੇਜਰੀਵਾਲ ਰਾਹੀਂ ਐਂਟੀ ਪੰਜਾਬ ਆ। ਮੈਂ ਐਲਾਨੀਆ ਤੌਰ 'ਤੇ ਕਹਿੰਦਾ ਕਿ ਹਰ ਐਕਟ ਇਸ ਮੌਜੂਦਾ ਸਰਕਾਰ ਦਾ, ਪਹਿਲੀਆਂ ਸਰਕਾਰਾਂ ਦਾ, ਚਾਹੇ ਬਾਦਲ ਦੀ ਤੁਸੀਂ ਸਰਕਾਰ, ਅਮਰਿੰਦਰ ਦੀ ਤੁਸੀਂ ਸਰਕਾਰ ਲੈ ਲਓ, ਇਸੇ ਤਰੀਕੇ ਦੇ ਨਾਲ ਤੁਸੀਂ ਦਰਬਾਰੇ ਦੀ ਲੈ ਲਓ, ਜਿਸਨੇ ਵਿਦਡਰਾਅ ਕੀਤਾ ਸੀ ਕੇਸ ਸੁਪਰੀਮ ਕੋਰਟ ਦੇ ਵਿੱਚੋਂ, ਐਗਰੀਮੈਂਟ ਕੀਤਾ ਸੀ, ਔਰ ਪੰਜਾਬ ਦੇ ਦਰਿਆਈ ਪਾਣੀਆਂ ਦੀ ਬਰਬਾਦੀ ਦੀ ਮਤਲਬ ਉਸਨੇ ਜੜਬੰਦੀ ਕੀਤੀ ਸੀਗੀ। ਕਹਿ ਲਓ ਨਹੀਂ, ਹੁੱਬ ਕੇ ਕਹਿੰਦੇ ਤੁਸੀਂ ਤਾਂ ਬੱਚੇ, ਤੁਸੀਂ ਉਦੋਂ ਪੈਦਾ ਵੀ ਨਹੀਂ ਹੋਏ ਹੋਵੋਗੇ। ਲਓ ਜੀ, ਮੈਂ ਹਰ ਰਾਜਸਥਾਨ ਨੂੰ ਪਾਣੀ ਦੇ ਤਾ। ਉਹ ਮੂਰਖਾ, ਨਾ ਪਾਣੀ ਦਾ ਤੈਨੂੰ ਅਹਿਸਾਸ, ਨਾ ਪਾਣੀ ਦੀ ਤੈਨੂੰ ਪਤਾ ਇੰਪੋਰਟੈਂਸ ਕੀ ਆ। ਮੇਰਾ ਜਿਹੜੇ ਉਸਤਾਦ ਸੀ, ਉਹਨਾਂ ਦਾ ਇੰਡੋ ਚਾਈਨਾ 'ਤੇ ਕੰਮ ਸੀ ਜੀ। ਉਹ 1956 'ਚ ਅਮੈਰੀਕਾ ਤੋਂ PhD ਕੀਤੀ ਸੀ, ਉਹ ਨੌਨ ਸਿੱਖ ਹਿੰਦੂ ਸੀਗੇ, ਪਰ ਉਹਨਾਂ ਦੀਆਂ ਪੈਰਾਂ 'ਚ ਬੈਠ ਕੇ ਮੈਂ ਸਟੱਡੀ ਕੀਤੀ ਵੀ, ਔਰ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ, ਮਰ ਗਏ 102 ਸਾਲ ਦੇ ਸੀਗੇ, ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਮੇਰਾ ਨਾਂ ਲੈ ਕੇ ਕਿ ਜੇ ਕੁਛ ਕੰਮ ਕਰਨਾ, ਰਿਸਰਚ ਕਰਨਾ, ਦਿਸ ਇਜ਼ ਦੀ ਏਰੀਆ। ਪਰ ਇਟ ਵਾਜ਼ ਏ ਵੈਰੀ ਟਫ ਏਰੀਆ, ਇਟ ਵਾਜ਼ ਏ ਵੈਰੀ ਡਿਫੀਕਲਟ ਪ੍ਰੋਬਲਮ, ਬਟ ਹੀ ਟੋਲਡ ਮੀ ਡੂ ਦਿਸ ਥਿੰਗ ਇਫ ਯੂ ਵਾਂਟ ਟੂ ਸਰਵ ਪੰਜਾਬ। ਉਹਨਾਂ ਨੇ ਇਹ ਵੀ ਵਿਚਾਰਿਆਂ ਨੇ ਗੱਲ ਕੀ, ਹੀ ਵਾਜ਼ ਨੋਟ ਏ ਸਿੱਖ। ਪਰ ਉਹ ਬੰਦਾ ਬਹੁਤ ਇਨਸਾਨੀਅਤ ਦਾ ਮਤਲਬ ਸੀ, ਔਰ ਉਹਨੇ ਇਹ ਵੀ ਕਿਹਾ ਸੀ, ਆਹ ਜਿਸ ਝਗੜੇ 'ਤੇ ਲੜ ਰਿਹਾ ਨਾ ਮੈਕਮੋਹਨ ਲਾਈਨ 'ਤੇ ਜੋ ਝਗੜਾ ਹੋ ਰਿਹਾ, ਉਹਨੇ ਕਿਹਾ ਸੀ ਇਹ ਸਾਰਾ ਚਾਈਨਾ ਦਾ ਪਾਰਟ ਆ।
ਇਹ ਅੰਗਰੇਜ਼ਾਂ ਨੇ ਜ਼ੋਰਾ ਜ਼ਬਰੀ ਦੇ ਨਾਲ ਮੱਲਿਆ ਹੋਇਆ ਸੀ ਜੀ। ਉਹ ਬੜਾ ਔਨੈਸਟ ਆਦਮੀ ਸੀ ਵਿਚਾਰਾ ਜ਼ਿੰਦਗੀ 'ਚ ਜੀ। ਤੋ ਮੇਰਾ ਮਤਲਬ ਕਹਿਣ ਦਾ ਇਹ ਆ, ਹੁਣ ਭਗਵੰਤ ਮਾਨ ਤੋਂ ਕੀ ਤੁਸੀਂ ਐਕਸਪੈਕਟ ਕਰਦੇ ਹੋ ਸਮਝੇ, ਕੀ ਤੁਸੀਂ ਹਰਜੋਤ ਬੈਂਸ ਤੋਂ ਐਕਸਪੈਕਟ ਕਰਦੇ ਹੋ, ਕੀ ਤੁਸੀਂ ਹਰਪਾਲ ਚੀਮੇ ਤੋਂ ਐਕਸਪੈਕਟ ਕਰਦੇ ਹੋ, ਕੀ ਔਕਾਤ ਹੈ ਇਹਨਾਂ ਦੀ, ਕੀ ਇੰਟੈਲੈਕਚੁਅਲ ਲੈਵਲ ਹੈ ਇਹਨਾਂ ਦਾ, ਕੀ ਇਹਨਾਂ ਨੂੰ ਸਮਝ ਆ। ਪਾਣੀਆਂ ਦਾ ਬਹੁਤ ਵੱਡਾ ਮੁੱਦਾ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹੋਰ ਦੁਨੀਆ ਵਿੱਚ ਸਭ ਤੋਂ ਵੱਧ ਅਵੇਲੇਬਲ ਵਾਟਰ ਜਿਹੜਾ ਉਹ ਕੈਨੇਡਾ ਕੋਲ ਜੀ। ਅਮੈਰੀਕਾ ਨੇ ਉਹਨਾਂ ਨੂੰ ਰਿਕੁਐਸਟ ਕੀਤੀ, ਅਮੈਰੀਕਾ ਕੋਲ ਪਾਣੀ ਨਹੀਂ ਹੈ, ਸਫੀਸ਼ੀਐਂਟ ਪਾਣੀ ਨਹੀਂ ਹੈ। ਤੁਹਾਨੂੰ ਪਤਾ ਵੀ ਸਾਰਾ ਕੈਲੀਫੋਰਨੀਆ ਉਹ ਡੈਜ਼ਰਟ ਆ, ਉਹਦੇ ਨਾਲ ਦੀਆਂ ਸਾਰੀਆਂ ਸਟੇਟਾਂ ਡੈਜ਼ਰਟ ਆ, ਡਿਫੀਸ਼ੀਐਂਟ ਵਾਟਰ ਆ। ਉੱਥੇ ਤੁਹਾਨੂੰ ਪਤਾ ਵੀ ਗੌਰਮੈਂਟ ਸਰਕਾਰਾਂ ਔਡਰ ਕਰਦੀਆਂ ਵੀ ਤੁਸੀਂ ਕਾਰਾਂ ਜਿਵੇਂ ਆਪਣੇ ਧੋ ਦਿੰਦੇ ਆ ਨਾ ਬਾਹਰ ਟੂਟੀਆਂ ਲਾ ਕੇ, ਇਸੇ ਤਰੀਕੇ ਨਾਲ ਤੁਸੀਂ ਆਪਣੇ ਗਾਰਡਨਾਂ ਨੂੰ ਪਾਣੀ ਨਹੀਂ ਦੇਣਾ ਕਿਉਂਕਿ ਪਾਣੀ ਉੱਥੇ ਹੈ ਨਹੀਂ, ਸਮਝੇ ਕਿ ਨਹੀਂ। ਲੇਕਿਨ ਇੱਕ ਹੀ ਬਹੁਤ ਵੱਡੀ ਸਟੇਟ ਹੈ ਕੈਨੇਡਾ ਜਿਹਦੇ ਨੂੰ ਕੁਦਰਤ ਨੇ ਬਹੁਤ ਪਾਣੀ ਦਿੱਤਾ, ਉਹਨਾਂ ਦੇ ਕੋਲ ਮੀਲਾਂ ਦੀਆਂ ਲੇਕਸ ਆ, ਮੀਲਾਂ ਦੀਆਂ, 30-40-40, ਔਰ ਉਹਦੇ 'ਚ ਕਿਊਬਿਕ ਜਿਹੜੀ ਸਟੇਟ ਆ ਜਿੱਥੇ ਫਰੈਂਚ ਮੈਜੋਰਿਟੀ ਹੈਗੀ ਆ, ਉਹਨਾਂ ਕੋਲ ਸਭ ਤੋਂ ਵੱਧ ਪਾਣੀ ਹੈ। ਤਾਂ ਅਮੈਰੀਕਾ ਨੇ ਰਿਕੁਐਸਟ ਕੀਤੀ ਕੈਨੇਡਾ ਨੂੰ ਵੀ ਸਾਨੂੰ ਪਾਣੀ ਦੇ ਦਿਓ, ਉਹ ਕਹਿੰਦੇ ਨੋਟ ਏ ਡਰੋਪ ਆਫ ਵਾਟਰ, ਯੂ ਕੈਨ ਹੈਵ ਐਜ ਮੱਚ ਲੰਬਰ, ਲੰਬਰ ਕਹਿੰਦੇ ਲੱਕੜ ਨੂੰ, ਐਜ ਮੱਚ ਲੰਬਰ, ਐਜ ਮੱਚ ਆਇਲ, ਐਜ ਮੱਚ ਗੋਲਡ, ਐਜ ਮੱਚ ਸਿਲਵਰ, ਬਟ ਨੋਟ ਏ ਡਰੋਪ ਆਫ ਵਾਟਰ। ਹਾਲਾਂਕਿ ਉਹਨਾਂ ਕੋਲ ਇਤਨਾ ਜ਼ਿਆਦਾ ਬਹੁਤਾਤ ਆ ਪਾਣੀ ਦੀ, ਜਿਹਦੀ ਬਹੁਤ ਜ਼ਿਆਦਾ ਕੁਦਰਤ ਨੇ ਉਹਨਾਂ ਨੂੰ ਪਾਣੀ ਦਿੱਤਾ ਹੋਇਆ। ਅਤੇ ਆਪਣੇ ਵਾਲੇ ਉਲਟ ਕਰੀ ਜਾਂਦੇ, ਇਹ ਤਾਂ ਆਪਣੇ ਵਾਲੇ ਤਾਂ ਆਪਣੇ ਥੋੜ੍ਹੋ ਇਹ ਬੇਗਾਨੇ ਹੈ, ਇਹ ਪੈਸਾ ਬਣਾਇਆ ਜਿੰਨੇ ਵੀ ਕਹਿਰੋਂ ਕੌਣ ਸੀ ਗਰੀਬ ਆਦਮੀ ਸੀ, ਉਹਦੀ ਵਾਈਫ ਜਿਹੜੀ ਸੀ ਸਕੂਲ ਦੀ ਟੀਚਰ ਸੀ, 50-60 ਰੁਪਏ ਤਨਖਾਹ ਸੀ। ਅੱਜ ਕਹਿਰੋਂ ਕੋਲ ਕਿੰਨੀ ਜ਼ਮੀਨ ਜਾਇਦਾਦ ਆ ਪਤਾ ਤੁਹਾਨੂੰ, ਕਿੰਨੇ ਹਜ਼ਾਰ ਕਰੋੜ ਦੀ ਵੀ ਹੋ ਸਕਦੀ। ਬਾਦਲ ਸਾਹਿਬ ਕੀ ਸੀ, ਪਾਣੀ ਲੁਟਾਇਆ, ਪਾਣੀ ਦੇ। ਦਰਬਾਰਾ ਸਿੰਘ ਕੀ ਸੀ, ਜੰਡਿਆਲੇ ਦਾ ਗਰੀਬ ਜੱਟ ਸੀ, ਤੁਹਾਨੂੰ ਪਤਾ ਵੀ ਇੱਥੇ ਦੁਆਬੇ 'ਚ ਕਿੰਨੀ ਕੁ ਜ਼ਮੀਨ ਹੁੰਦੀ ਆ ਜ਼ਿਮੀਂਦਾਰਾਂ ਕੋਲ, 5 ਕਿੱਲੇ 2 ਕਿੱਲੇ 1 ਕਿੱਲੇ, ਅੱਜ ਅਰਬਾਂ ਪਤੀ ਉਹਦੇ ਬੱਚੇ ਆ, ਬਿਹਾਰ 'ਚ ਬੰਗਾਲ ਤੱਕ ਉਹਨਾਂ ਦੀ ਪ੍ਰੋਪਰਟੀ। ਤਾਂ ਸਰਦਾਰ ਸਾਹਿਬ ਇਹ ਬਹੁਤ ਤੁਸੀਂ ਜੋ ਲੁਟਾ ਦਿੱਤਾ ਸਾਡੇ, ਹੁਣ ਦੇਖੋ ਹੋਰ ਤੁਹਾਨੂੰ ਦੱਸਦਾ, ਆਹ ਕਹੀ ਜਾਂਦੇ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ 'ਤੇ ਜੀ, ਇਹਨਾਂ ਨੂੰ ਪਤਾ ਹੀ ਨਹੀਂ ਰੀਓਰਗਨਾਈਜੇਸ਼ਨ ਐਕਟ ਦੀ ਜਿਹੜੀ 80ਵੀਂ ਕਲੋਜ਼ ਆ, ਉਸ ਦੇ ਵਿੱਚ ਤੁਸੀਂ ਹੈਂਡ ਓਵਰ ਕਰ ਚੁੱਕੇ ਹੋ ਜਿੰਨੇ ਹੈੱਡ ਵਰਕਸ ਆ ਪੰਜਾਬ ਦੇ, ਦੇ ਵਿਲ ਬੀ ਅੰਡਰ ਦੀ ਕੰਟਰੋਲ ਆਫ ਸੈਂਟਰਲ ਗਵਰਨਮੈਂਟ, ਤੁਹਾਡਾ ਤਾਂ ਉਹਨਾਂ 'ਤੇ ਹੈ ਹੀ ਨਹੀਂ। ਐਵੇਂ ਬਕ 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 ਕਰੀ ਜਾਂਦੇ ਹੋ ਤੁਸੀਂ, ਉਹ ਉਈਓ ਕਹੀ ਜਾਂਦੇ ਅਸੀਂ ਜੀ ਅਮਿਤ ਸ਼ਾਹ ਨੂੰ ਮਿਲਾਂਗੇ, ਅਸੀਂ ਫਲਾਣੇ ਲੋਕਾਂ ਨੂੰ ਵਿਚਾਰਿਆਂ ਨੂੰ, ਮਤਲਬ ਬੇਫੂਲ ਕਰ ਰਹੇ ਹੋ ਤੁਸੀਂ। ਉਹ ਤੁਸੀਂ ਰੀਓਰਗਨਾਈਜੇਸ਼ਨ ਐਕਟ ਤਾਂ ਪੜ੍ਹੋ, ਉਹਦੀਆਂ 3 ਕਲੋਜ਼ਿਸ ਤਾਂ ਪੜ੍ਹੋ, ਤੁਹਾਨੂੰ ਸਮਝ ਆ ਜਾਏਗੀ ਜੀ। 78-79-80 ਡਿਸਟ੍ਰੀਬਿਊਸ਼ਨ ਆਫ ਰਿਵਰ ਵਾਟਰਸ, ਡਿਵੈਲਪਮੈਂਟ ਆਫ ਪੰਜਾਬ ਰਿਵਰਸ, ਕੰਟਰੋਲ ਆਫ ਹੈੱਡਵਰਕਸ, ਆਹ 3 ਲਫ਼ਜ਼ ਜੀ। ਸੋ ਇਹ ਬੜਾ ਵੱਡਾ ਮੁੱਦਾ, ਮੈਨੂੰ ਇਹ ਬਿਮਾਰੀ ਲੱਗੀ ਵੀ ਆਈ ਐਮ ਸਫਰਿੰਗ ਫਰੋਮ ਦਿਸ ਪ੍ਰੋਬਲਮ, ਕਿ ਮੇਰੀ ਮਾਨਸਿਕਤਾ 'ਤੇ ਇਸ ਦਾ ਇਤਨਾ ਬੁਰਾ ਅਸਰ ਪੈਂਦਾ, ਮੈਂ ਕਈ ਵਾਰੀ ਰਾਤਾਂ ਨੂੰ ਸੌਂਦਾ ਨਹੀਂ। ਮੇਰਾ ਪੰਜਾਬ, ਮੇਰੇ ਬੱਚੇ ਆਉਣ ਵਾਲੇ, ਮੇਰਾ ਫਿਊਚਰ ਆ ਜਿਹੜਾ, ਕਿੱਥੇ ਕੋਈ ਫਸਲਾਂ ਨਹੀਂ ਰਹਿਣੀਆਂ। ਤਾਂ ਐਵੇਂ ਜੱਟ ਕਹਿ ਦਿੰਦੇ ਆ ਵੀ ਸਾਡੀ ਕੋਈ ਕਰਾਮਾਤ ਆ, ਨੋ, ਦੀ ਮਿਰੇਕਲ ਇਜ਼ ਆਫ ਦੀ ਵਾਟਰ, ਸਮਝ ਗਏ ਕਿ ਨਹੀਂ। ਤਾਂ ਇਹ ਸਾਰੀਆਂ ਫਸਲਾਂ ਸੁੱਕ ਜਾਣਗੀਆਂ, ਡੈਜ਼ਰਟ ਬਣ ਜਾਏਗਾ 15-20 ਸਾਲ ਦੇ ਵਿੱਚ ਪੰਜਾਬ, ਪਾਣੀ, ਲੋਕ ਇੱਥੋਂ ਉੱਜੜ ਜਾਣਗੇ, ਇੱਥੇ ਕੋਈ ਜੀਵ ਜੰਤੂ ਰਹਿਣਗੇ ਨਹੀਂ, ਇੱਥੇ ਕੋਈ ਹਰਿਆਵਲ ਹੋਏਗੀ ਨਹੀਂ, ਇੱਥੇ ਕੋਈ ਫਸਲਾਂ ਨਹੀਂ ਹੋਣੀਆਂ। ਇਹ ਮਿਰੇਕਲ ਪਾਣੀ ਦਾ ਮੈਂ ਤੁਹਾਨੂੰ ਦੱਸ ਚੁੱਕਿਆ, ਇੰਡੀਆ ਦੀ 17% ਆਬਾਦੀ ਹੈ ਦੁਨੀਆ ਦੀ ਆਬਾਦੀ ਦਾ, 2% ਲੈਂਡ ਮਾਸ ਆ ਜ਼ਮੀਨ, ਔਰ 4.2% ਆ, ਔਰ ਹਰ 21 ਸਾਲ ਤੋਂ ਬਾਅਦ ਪਾਣੀ ਦੀ ਡਿਮਾਂਡ ਆ ਡਬਲ ਹੋ ਜਾਂਦੀ ਹੈ। ਅੱਜ ਪਾਣੀ ਜਿਹੜਾ ਸੁੱਕਦਾ ਇਸ ਮੁਲਕ ਦੇ ਵਿੱਚੋਂ, ਹੁਣ 4.2 ਤਾਂ ਸੀ ਨਾ ਜੋ ਉਸ ਵੇਲੇ, ਬਹੁਤ ਘੱਟ ਗਿਆ ਹੋਣਾ, ਔਰ ਡਿਮਾਂਡ ਤੁਹਾਨੂੰ ਪਤਾ ਕਿਸ ਤਰ੍ਹਾਂ ਪਾਣੀ ਦੀ ਵੱਧਦੀ। ਤਾਂ ਇਸ ਕਰਕੇ ਬਹੁਤ ਦੁਖਾਂਤ ਹੈ, ਬਹੁਤ ਰੋਇਆ ਨਹੀਂ ਜਾ ਸਕਦਾ। ਆਂਸੂ ਇਸ ਦੀ ਜਿਹੜੀ ਦਰਦਨਾਕ ਕਹਾਣੀ ਆ, ਉਸ ਨੂੰ ਕੈਪਚਰ ਨਹੀਂ ਕਰ ਸਕਦੇ। ਜੇ ਤੁਸੀਂ ਇਸ ਮੁੱਦੇ ਨੂੰ ਸਮਝਿਆ
जे इसनों विचारिया जे इसनों अपनी मानसिकता दे विच पाया है तो ये बहुत वड्डा मसला बहुत अहम मसला पैसों च नहीं मेजर किया जा सकता मेरे को वर्ल्ड बैंक दी रिपोर्ट्स है जिहड़े कहिंदे किन्ने बिलियनस की ट्रिलियनस ऑफ डॉलरस का जिहड़ा पानी की वैल्यू जिहड़ी पंजाब चों बाहर जा रही है और उहदे कौन गुनाहगार है कैरों तो लैके अज तक दे चीफ मिनिस्टर जी ईवन हरचरण सिंह लौंगोवाल गुनाहगार आ जिसने राजीव लौंगोवाल रिकॉर्ड लिखिया किस गल ते मोर्चा लग्या पानिया ते लग्या सी किस गल ते दरबार साहब नूं ढाया गया पानिया दे मुद्दे ते ढाया गया एस वाई एल दा मुद्दा सी समझे कि नहीं तो एस वाई एल जिहड़ी है वह बहुत वड्डी गल है वह एक सिंबोलिक गल है समझे कि नहीं अज सुचेत करन दी हुण किहनूं सुचेत करिए मेरे तो कोल तां इन्ने रिसोर्सिस ते साधन है नहीं मैं तो अपनी किताबां ही लिख सकदा हां तो मेरी किताब पार्लीमेंट च नरसिम्हा राव जदों चीफ मिनिस्टर प्राइम मिनिस्टर सी उदों डिबेट होई सी तो दिंदे जवाब सरकार देवे जवाब मैं वाइट पेपर लिखिया एस जी पी सी दा देवे जवाब सरकार देवे जे किसे चाहिए देवे इत्थे किड्डे किड्डे वकील किन्ने किन्नियां फीसां लैंदे देण जवाब हरपाल चीमा हरपाल की इहदा नवां जिहड़ा हैगा चीमा ते उह दूजा जिहड़ा हरजोत पैंसल देवे जवाब मैं ऐलानिया किन्नी वारी कह चुक्या दे जवाब साहब तुम समझता तो बहुत बहुत धन्यवाद तो मैं पंजाबियों भी कहूँगा भी फिर उलांभा ना दो तो ये भी ना कहो भी किसी ने सुचेत नहीं किया किसी ने दस्या नहीं आने वाली पीढ़िया ने तुहाडे मूँह ते फिटे लाणत कहनी आ जे तुसीं हजे भी संभले ना पानिया का मुद्दा अहम मुद्दा गा तो जिवें जी एस ढिल्लों साहब ने दस्या गा पूरी डूंघाई दे नाल सारी गलबात प्रश्न बहुत घट सी पर जिहड़ी जिन्नी गलबात दसी आ उह तुहाडे लई दसी गई है तो असीं उम्मीद करदे आ तुसीं इस गलबात नूं सुण के लीडरां नूं भी सवाल जरूर करोगे पुछिया करो इन्हां नूं भी असल मुद्दा यह आ ते सानूं किहड़े चक्करां दे विच पाया होया गा अगे फिर हाज़र होवांगे किसी होर शख्सियत दे नाल तुसीं अपना समां दित्ता जी धन्यवाद।